सनी भाई दे विच हिम्मत हजे भी नहीं हैगी यार भाई। नहीं है भाई। देख सकते हो जदों दे जस्टिस ते बोलदे पए आ साडी चैनल ते रीच की आ ओदा चैनल ते रीच की सी, बट साडे भाई फिर भी स्टैंड नहीं हिले, ओत्ते दे ओत्ते ही खड़े आ। अपने आप ते ठीक मां आ, दस दस बारह बारह की लाइक भी वधिया। जदों जस्टिस ते बोलन लग गए पंज के तां खादी बहुत खड़ी, यार बहुत दो के एक के दो के, पर सानू भाई इस चीज ना सैटिस्फैक्शन आ बिल्कुल। फुद्दुआ विचों नहीं आउंदे, सीधी गल आ। सानू 8 महीने 9 महीने हो गए लगातार वीडियो पाउंदे नूं जस्टिस दे भाई दे यूट्यूब ते, सिर्फ अपना चैनल ही आ भाई, मानना कहने अपना चैनल आ जिहड़ा इंसाफ दी गल करदा। 9 महीने तो लगातार असली भरा आए आ, 8-9 महीने होण ते बाद भी पैर कंब रहे, आवाज कंब रही, हथ कंबन लग गई। इतने साले दूजे दिन इंटरव्यू चक्की फिरदे, 10 हाईलाइट हो गया जिसे फुल होईयां पईयां ने कि लिमिट बूथा चक के डेली घरे बड़े रहिंदे सी। ठीक है, हवेलियां च बई गाना करना, बई एलबम करनी, किथे ने अज कदे नहीं छले देखे। हैलो गाइस, स्वागत है तुहाडा अपने यूट्यूब चैनल ते जिहदा नाम है रिएक्ट हब। आओ दिल दा नहीं माड़ा तेरा सिद्धू मूसे वाला, आओ सिद्धू मूसे वाला देख अग किन्नी ने तेरा जान जूदा मेरा खान। Guess who's back? जस्टिस फॉर सिद्धू मूसेवाला, जिन्होंने हैशटैग यूज किया हो जस्टिस फॉर सिद्धू मूसेवाला रीट्वीट जरूर करो, हैशटैग ट्रेंडिंग लैके आने। 9 महीने हो गए कोई फर्क नहीं पै रहा, ठीक है टाइम से टाइम पाई जा रही है सरकार, बट उन्होंने ये नहीं पता कि टाइम पाउण नाल पंजाब दे अंदर किन्ना रोष पैदा हो जा रहा इस चीज़ नूं लैके। एडा तकड़ा बंदा, पंजाब दा नाम कित्थे तक रिप्रजेंट करन वाला, पंजाबीयत दा नाम पग नूं किन्ने देशां तक लैके जाण वाला, सही गल, ठीक है, टैक्स पे करन वाला, सब तो वड्डी गल जो सरकार दा खजाना भरन वाला की उहदे लई हो रहा। उहदे जिहड़े फ्रेंड ही सीगे जिन्हां ते उह माण करदा सी सियासत दे राजे वड़ेंग करके, कित्थे ने अज्ज उह 24 घंटे घरे बैठे होंगे जा जाके, अज क्यों नहीं देते दे जाके फोटो पा देंगे दे, बेबे बापू को आ गए जी मिले आए जे जी वो जी। सिंगर भी कितने ने अज वह बंदे सब फायदे लिए कि भी बंदे दे लिए इंसाफ लिए बोलो कि ना बोलीए। बिल्कुल जो दूजी सरकार कोई माड़ी मोटी उन्नी की गल करती है, कितने लाइट नहीं चलती, कोई स्ट्रीट टुटिया ने, कुछ ने, मिनट च तंज कसन लग जाती है सरकार दूजे बंदे, वो देखो जी उन्होंने तो कुछ नहीं किया, वो देखो जी इन्होंने तो कुछ नहीं किया, अपने तो गल आ। बाकी जी आज की वीडियो उसताद आज की वीडियो सनी माल्टन बाई की इंटरव्यू से, इंटरव्यू असी देखी नहीं सी, एक अद्धी क्लिप जी पाई हुई है उन्नी की देखी है, सो स्टोरी भी पाई सी इंस्टाग्राम से, जिन्हें नहीं फॉलो किया जाके फॉलो कर सकते हो रैक्स अंडरस्कोर हब 22 22। तो उससे असं यही लिखा सीगा भी जी इंटरव्यू आप कट्ठे देखा जो भी गल्लां ने जो भी ये सनी बाई ने दसियां ने या करनियां ने सुनांगे तुहाडे नाल, ते जो भी मैसेज होगा आप अगे फॉरवर्ड करांगे। वधदे आ वीडियो वल, स्टे ट्यून, कर दिए शुरू, लेट्स सी। दुनिया चाहती सी सनी आवे कुछ बोले ते सनी नाल कुछ दिल दी गल्लां होण। ਭੰਗੜਾ ਪਾਏ ਉੱਥੋਂ ਹੀ ਆਈ ਥਿੰਕ ਆਪਣੀ ਸਾਰਿਆਂ ਦੀ ਸ਼ੁਰੂਆਤ ਹੋਈ ਹੈ ਗਾਣਿਆਂ ਵੱਲ ਨੂੰ ਤੇ ਇੰਡਸਟਰੀ ਦੇ ਵਿੱਚ ਆਏ ਤੇ ਸਨੀ ਮਾਲਟਨ ਮੈਂ ਤਾਂ ਜਾਣਦਾ ਕਿ ਮੁੰਡਾ ਸੰਦੀਪ ਸਿੱਧੂ ਆ, ਦੁਨੀਆਂ ਨਹੀਂ ਜਾਣਦੀ, ਬੜੇ ਲੋਕ ਪੁੱਛਦੇ ਆ ਕਿ ਯਾਰ ਸਨੀ ਮਾਲਟਨ ਪਹਿਲਾਂ ਸੰਦੀਪ ਸਿੱਧੂ ਇਹ ਨਾਂ ਦਾ ਕੀ ਬਣਿਆ। ਬਹੁਤ ਜਾਣੇ ਜਾਣਦੇ ਨਹੀਂ, ਜਦੋਂ ਆਪਾਂ 6-7 ਪੰਜਾਬੀ ਇੰਡਸਟਰੀ 'ਚ ਆਏ ਹਾਂ ਨਾ 6-7 ਸਾਲ ਹੋ ਗਏ, ਅਤੇ ਲੋਕ ਕਹਿੰਦੇ ਕਿ ਜਦੋਂ ਵੀ ਪੜ੍ਹਨ ਨੂੰ ਮਿਲਦਾ ਕਈ ਵਾਰੀ ਸਨੀ ਮਾਰਟਨ, ਕਹਿੰਦੇ ਕਿ ਯਾਰ ਮਾਰਟਨ ਗੋਤ ਹੋਣਾ ਇਹਦਾ, ਹੈ ਨਾ ਕਹਿੰਦੇ ਹੋਣਗੇ ਪਹਿਲੀ ਵਾਰ ਗੋਤ ਸੁਣਿਆ ਮਾਰਟਨ, ਕਹਿੰਦੇ ਪੰਜਾਬ 'ਤੇ ਸੁਣਿਆ ਨਹੀਂ ਕਿਤੇ, ਅਤੇ ਮੈਂ ਕਿਹਾ ਯਾਰ ਹੁਣ ਕੀ ਕਿਹਨੂੰ ਕਰੈਕਸ਼ਨ ਕਰਨੀ ਇੱਥੋਂ ਖੇਡ ਰਹੇ, ਬਟ ਹੁਣ ਟਾਈਮ ਬਾਅਦ 'ਚ ਬਹੁਤ ਆਪਾਂ ਹੁਣ ਜਿੰਨਾ ਪੰਜਾਬ ਨਾਲ ਜੁੜਨ ਲੱਗ ਗਏ ਅਤੇ ਉਨਾ ਥੋੜ੍ਹੇ ਮਾਣ ਹੋਣ ਲੱਗੇ ਯਾਰ ਆਪਣਾ ਯੂਨੋ ਸੰਦੀਪ ਸਿੰਘ ਸਿੱਧੂ ਨਾਲ। ਪਹਿਲੀ ਚੀਜ਼ ਨੋਟਿਸ ਕਰਨ ਵਾਲੀ ਇਸ ਇੰਟਰਵਿਊ ਦੀ ਕਿ ਬੰਦਾ ਕਹਿ ਰਿਹਾ ਕਿ ਲੋਕਾਂ ਨੇ ਬੜੀ ਡਿਮਾਂਡ ਕੀਤੀ ਸਨੀ ਨਹੀਂ ਬੋਲ ਰਿਹਾ, ਸਨੀ ਨਹੀਂ ਬੋਲ ਰਿਹਾ, ਹੈ ਨਾ ਸਨੀ ਬਾਈ ਕਹਿੰਦਾ ਵੀ ਮੈਂ ਅੱਜ ਬੋਲਣ ਲੱਗਾ ਵਾਂ ਅਤੇ ਉੱਥੇ ਬੋਲਣ ਲੱਗਾ ਜਿੱਥੇ ਮੈਂ ਕੰਫਰਟੇਬਲ ਹਾਂ, ਮੈਂ ਹੋਰ ਲੋਕਾਂ ਨਾਲ ਇੰਟਰਵਿਊ ਦੇਣੀ, ਕਿਉਂਕਿ ਤੁਹਾਨੂੰ ਵੀ ਪਤਾ ਬਾਕੀ ਚੈਨਲਾਂ ਵਾਲੇ ਇੰਟਰਵਿਊਜ਼ ਵਾਲੇ ਸਵਾਦ ਸਿਰਫ ਮੇਨ ਮੇਨ ਕੁਐਸਚਨ ਕਰਨੇ, ਅੱਛਾ
ਸਿੱਧੂ ਬਾਈ ਨੂੰ ਕਿਵੇਂ ਜਾਣਦੇ ਸੀ? ਅੱਛਾ, ਤੁਸੀਂ ਸਿਰਫ ਉੱਥੇ ਇੰਟਰਵਿਊ ਸ਼ੁਰੂ ਕਰ ਦੇਣੀ, ਬਾਕੀ ਲਾਈਫ ਤੋਂ ਕੋਈ ਮਤਲਬ ਨਹੀਂ, ਕੀ ਤੇਰੀ ਲਾਈਫ 'ਚ ਹੋਇਆ, ਕਿੱਦਾਂ ਤੂੰ ਬਣਿਆ, ਉਹਨਾਂ ਨੂੰ ਕੋਈ ਮਤਲਬ ਨਹੀਂ ਬਾਕੀ ਚੈਨਲ ਵਾਲਿਆਂ ਨੂੰ। ਸੋ ਇਹ ਕਹਿੰਦਾ ਮੈਂ ਤੇਰੇ ਨਾਲ ਬਾਈ ਕੰਫਰਟੇਬਲ, ਆਪਾਂ ਇੰਨੇ ਟਾਈਮ ਤੋਂ ਜਾਣਦੇ ਹਾਂ ਇੱਕ ਦੂਜੇ ਨੂੰ, ਸੋ ਮੈਂ ਤਾਂ ਤੈਨੂੰ ਅੱਜ ਬੈਠੇ ਆਪਾਂ ਗੱਲਾਂ ਕਰਦੇ, ਤੈਨੂੰ ਦੱਸੂਗਾ ਜੋ ਜੋ ਗੱਲਾਂ ਨੇ। ਉਹ ਵੀ ਇੰਨੇ ਚਿਰ ਬਾਅਦ, ਨਹੀਂ ਤਾਂ ਸਿੰਗਰ ਤਾਂ ਦੂਜੇ ਦਿਨ ਇੰਟਰਵਿਊ ਦੇਣ ਲੱਗ ਗਈ ਆਪਣਾ, ਤੇ ਹੁਣ ਵੀ ਆਪਾਂ ਅਗਲੇ ਅੱਗੇ ਲੈ ਕੇ ਆਈਏ ਨਾ, ਤੇ ਸਣੀ ਮਾਟੇ ਏਦਾਂ ਹੈ ਬੋ, ਜੋ ਮੈਂ ਬਾਰਵੀਂ ਚ ਸੀਗਾ ਮੈਂ ਮੂਵ ਹੋ ਗਿਆ ਸੀਗਾ, ਤੇ ਤੈਨੂੰ ਪਤਾ ਬ੍ਰੋ ਬ੍ਰੈਂਪਟਨ ਮਿਸਿਸਾਗਾ, ਇੱਥੇ ਹਰੇਕ ਬੰਦੇ ਨਾਲ ਸਨੀ ਆ, ਮਨਦੀਪ ਆ, ਜੇ ਹੋਣਾ। ਤੇ ਜਿੱਥੇ ਮੈਂ ਸਕੂਲ ਗਿਆ ਸੀ ਬ੍ਰੋ, ਉੱਥੇ ਤਿੰਨ ਚਾਰ ਪਹਿਲਾਂ ਸਨੀ ਸੀਗੇ, ਤੇ ਜਿਹਨਾਂ ਨਾਲ ਮੈਂ ਸਕੂਲ 'ਚ ਆਏ ਸੀ ਮੁੰਡੇ ਜਿਹੜੇ, ਉਹਨਾਂ ਨੇ ਕਿਹਾ ਤੂੰ, ਉਹਨੂੰ ਪਤਾ ਸੀ ਮੈਂ ਹੋਰ ਪਿੰਡ ਤੋਂ ਆਇਆ ਨਾ, ਸਿਟੀ ਤੋਂ ਆਇਆ ਸੀਗਾ, ਤੇ ਉਹਨਾਂ ਨੇ ਕਿਹਾ ਇਹ ਹੈਗਾ ਸਨੀ ਮਾਰਟਨ ਵਾਲਾ, ਸਾਰਿਆਂ ਨੂੰ ਲੱਗਦਾ ਹੋ ਕਿ ਮੁੰਡੇ ਦਾ ਜਨਮ ਵੀ ਮੇ ਬੀ ਪੰਜਾਬ ਚ ਹੋਇਆ, ਸੋ ਤੁਸੀਂ ਇਥੋਂ ਦੇ ਜੰਮ ਪਲੋ, ਇੱਥੇ ਟਾਂਟੇ ਜੰਮੇ ਹਨ ਪੰਜਾਬ ਤਾਂ ਬ੍ਰੋ, ਮੈਂ ਸੱਚ ਦਾ ਦੇਖਿਆ ਨੀ। ਅੱਛਾ, ਜੋ ਮੈਂ ਛੋਟਾ ਸੀ, ਕਦੋਂ ਕਿੰਨਾ ਚਿਰ ਹੋ ਗਿਆ ਗਿਆ ਨੂੰ ਬ੍ਰੋ? ਹੁਣ ਮੈਨੂੰ ਆਪ ਪੂਰਾ ਨੀ ਪਤਾ, ਡੇਢ ਸਾਲ ਦੀ ਉਮਰ ਸੀ ਮੇਰੀ, ਡੇਢ ਸਾਲ ਦੋ ਸਾਲ ਦਾ ਸੀਗਾ। ਇੱਕ ਚੀਜ਼ ਨੋਟਿਸ ਕੀਤੀ ਕਿ ਸਨੀ ਬਾਈ ਦੇ ਨੇਚਰ 'ਚ ਫਰਕ ਆ ਬਹੁਤ ਜ਼ਿਆਦਾ। ਪਹਿਲਾਂ ਸਨੀ ਮਾਲਟਨ ਕੀ ਸੀਗਾ, ਕਿਵੇਂ ਗੱਲਾਂ ਕਰਦਾ ਹੁੰਦਾ ਸੀਗਾ, ਇੱਥੇ ਸਨੀ ਮਾਲਟਨ ਕੀ ਆ? ਪਹਿਲੀ ਚੀਜ਼ ਆ ਉਹਦਾ ਫੇਸ ਐਕਸਪ੍ਰੈਸ਼ਨ ਹੀ ਦੱਸਦਾ ਪਿਆ, ਦੂਜੀ ਚੀਜ਼ ਵੋਕਲ ਕੰਬ ਰਹੀ ਆ, ਵਾਕਈ ਵੋਕਲ ਕੰਬ ਰਹੀ ਆ ਬਾਈ ਦੀ, ਅੱਗੇ ਕੌਨਫੀਡੈਂਸ 'ਚ ਬੋਲਣਾ ਹੈ, ਜਿਵੇਂ ਅੱਗੇ ਖੱਪ ਕਰਦਾ ਹੁੰਦਾ, ਇੰਜੋਏ ਹੱਸਦਾ ਹੁੰਦਾ, ਉਹ ਚੀਜ਼ ਨਹੀਂ ਹੈਗੀ ਬਾਈ ਇਹ 'ਚ। ਤੇ ਮਾਮ ਡੈਡ ਨੇ ਮੈਨੂੰ ਇੰਡੀਆ ਭੇਜਿਆ ਸੀਗਾ, ਤੇ ਹੁਣ ਆਪਾਂ ਉਮਰ ਦੱਸਣੀ ਨਹੀਂ ਕੀ ਹੈ ਕੋਈ, ਫਿਰ ਮੈਂ ਉੱਥੇ ਡੇਢ ਸਾਲ ਲੱਗ ਕੇ ਆਇਆ ਸੀਗਾ, ਪਰ ਮੈਨੂੰ ਕੁਛ ਯਾਦ ਨਹੀਂ ਹੈ, ਪਰ ਜਿੰਨਾ ਤਾਂ ਹੁਣ ਮਿਊਜ਼ਿਕ ਕਰੀ ਜਾਂਦਾ ਬਹੁਤ, ਮੈਂ 30 ਸਾਲ ਤੋਂ ਜ਼ਿਆਦਾ ਹੋ ਗਏ ਮੈਂ ਗਿਆ ਨਹੀਂ। ਪਰ ਮਿਊਜ਼ਿਕ ਤੂੰ ਕਰ ਰਿਹਾ, ਐਂਡ ਮੈਨੂੰ ਤਾਂ ਪਤਾ ਕਿ ਸਨੀ ਨੇ ਸ਼ੁਰੂਆਤ ਕੀਤੀ ਇੰਗਲਿਸ਼ ਰੈਪ ਤੋਂ, ਤੇ ਇੱਥੇ ਰਹਿੰਦਿਆਂ ਹੋਇਆ ਚਲੋ ਆਪਣਾ ਬੜਾ ਇੱਕ ਪ੍ਰਭਾਵ ਇਨਫਲੂਐਂਸ ਹੁੰਦਾ ਹਿਪ ਹੌਪ ਮਿਊਜ਼ਿਕ ਰੈਪ ਮਿਊਜ਼ਿਕ ਨਾਲ, ਉਹ ਥੋੜ੍ਹੀ ਜਿਹੀ ਜਰਨੀ ਜ਼ਰੂਰ ਆਪਾਂ ਸਾਰਿਆਂ ਨਾਲ ਸ਼ੇਅਰ ਕਰੀਏ ਕਿ ਸਨੀ ਮੁੰਡਾ ਜੰਮਿਆ ਇੱਕ ਇੰਡੀਅਨ ਪੰਜਾਬੀ ਫੈਮਿਲੀ ਦੇ ਵਿੱਚ, ਤੇ ਇੱਥੇ ਪੜ੍ਹਾਈ ਸ਼ੁਰੂ ਕੀਤੀ, ਤੇ ਫਿਰ ਰੈਪ ਕਿੱਥੋਂ ਸ਼ੁਰੂ ਕਰਨਾ ਕੀਤਾ, ਸ਼ੌਂਕ ਕਿੱਥੋਂ ਪਿਆ? ਹੁਣ ਇਹ ਚੀਜ਼ ਆ, ਇੱਥੋਂ ਸਟਰਗਲ ਦੇਖਿਓ ਬੰਦੇ ਦੀ ਕਦੋਂ ਸ਼ੁਰੂ ਹੁੰਦੀ ਹੈ, ਇਹ ਨਹੀਂ ਕਿ ਜਦੋਂ ਪਹਿਲਾਂ ਗਾਣਾ ਕੀਤਾ ਸੋ ਹਾਈ ਉਦੋਂ ਤੋਂ ਸਟਰਗਲ ਸ਼ੁਰੂ ਹੋ ਗਈ, ਜਾਂ ਉਹ ਤੋਂ ਸਾਲ ਪਹਿਲਾਂ ਸਟਰਗਲ ਸ਼ੁਰੂ ਹੋ ਗਈ, ਉਹ ਨਹੀਂ, ਇੱਥੋਂ ਦੇਖੋ ਸਟਰਗਲ ਕਦੋਂ ਸ਼ੁਰੂ ਹੋਈ, ਕਿਹੜੇ ਸਨ ਦੀ ਸਟਰਗਲ ਕਰ ਰਿਹਾ ਬੰਦਾ। ਜਦੋਂ 12-13 ਸਾਲ ਦੀ ਉਮਰ ਸੀ ਹਨਾ, ਇੱਥੇ ਜੰਮ ਕੇ ਬਹੁਤ ਤੁਹਾਨੂੰ ਆਹ ਚੀਜ਼ਾਂ ਮੈਂ ਉਹਨੂੰ ਦੱਸਦੀ ਹਾਂ ਨਾ, ਟੀ ਵੀ ਔਨ ਕਰੋ ਉੱਥੇ ਰੈਪ ਚੱਲੀ ਜਾਂਦਾ, ਕੋਈ ਮੂਵੀ ਚੱਲੀ ਜਾਂਦੀ ਮੂਵੀ 'ਚ ਵੀ ਰੈਪ, ਬੈਸਬਾਲ ਖੇਡਦੇ ਸੀ ਆਪਾਂ ਬਹੁਤ ਹਨਾ, ਬੈਸਬਾਲ ਨਾਲ ਵੀ ਰੈਪ ਜੁੜਿਆ, ਉਦੋਂ ਦੋ ਚੀਜ਼ਾਂ ਨਾਲ ਹੀ ਜਾਂਦੀਆਂ ਹਨਾ, ਤੇ ਉਹ ਸ਼ੌਂਕ ਸੀਗਾ ਲੋਕਾਂ ਨੂੰ, ਡਰਾਇੰਗ ਦਾ ਸ਼ੌਂਕ ਆ, ਨੱਚਣ ਦਾ, ਜੇ ਹੋਣਾ, ਮੈਨੂੰ ਸੀਗਾ ਕਿ ਮੈਨੂੰ ਪਤਾ ਨਹੀਂ ਸੀ ਬਹੁਤ ਮੈਂ ਰੈਪ ਕਰਨਾ, ਅੜੇ ਨੋ ਆਵਾਜ਼ ਨਾਲ ਰੈਪ, ਰਾਈਟ? ਤੇ ਨਾਲ ਕਿਹੜਾ ਆਪਣੀ ਫੈਮਿਲੀ 'ਚ ਕੁਛ ਹੈਗਾ, ਇੱਕ ਤਾਂ ਪੰਜਾਬੀ ਬਹੁਤ ਘੱਟ ਸੀ ਇੱਥੇ ਹਨਾ, ਉਹੀ ਤਾਂ ਹੈ, ਮੈਂ ਸੋਚਦਾ ਕਿ ਜ਼ਿਆਦਾਤਰ ਇੰਗਲਿਸ਼ ਦੇ ਵਿੱਚ ਰੈਪ ਸ਼ੁਰੂ ਕੀਤਾ, ਕਦੇ ਮਾਮ ਡੈਡ ਵੱਲੋਂ ਹੋਇਆ ਕਿ ਸਨੀ ਯਾਰ ਇਹ ਕਿਹੜੇ ਕੰਮਾਂ 'ਚ ਪਿਆ ਤੂੰ? ਨਾ ਬ੍ਰੋ, ਇੱਦਾਂ ਦਾ ਨਹੀਂ ਹੋਇਆ, ਮਾੜਾ ਮੋਟਾ ਬਹੁਤ ਅਪ ਡਾਊਨ ਚੱਲਦੀ ਰਹਿੰਦੀ ਹੈ ਨਾ, ਹੋਇਆ ਕੀ ਸੀ ਬਹੁਤ, ਮੈਂ ਗਰੋਅਪ ਹੁੰਦਾ, ਮੈਂ 2 ਪਾਕ ਮੇਰੇ ਵੱਡੇ ਭਰਾ ਨੇ 2 ਪਾਕ ਲਾਉਣਾ ਹਨਾ, ਤੇ ਹੁਣ ਜਦੋਂ ਉਮਰ ਛੋਟੀ ਹੁੰਦੀ ਹੈ 10-11 ਸਾਲ ਦੀ, ਮੈਨੂੰ ਮੈਂ ਉਹਦੇ ਨਾਲ ਬੈਠਾ ਵਾਂ, ਮੈਨੂੰ 2 ਪਾਕ ਸੁਣਦਾ ਸੀਗਾ, ਮੈਨੂੰ ਪਤਾ ਨਹੀਂ ਕਿ ਕੌਣ ਕੀ ਹੋ ਰਿਹਾ, ਰਾਈਟ? ਕਿ ਲਾਈਕ ਵਟ ਇਜ਼ ਰੈਪ, ਆਈ ਡੋਨਟ ਨੋ, ਰਾਈਟ? ਬਟ ਡਾਕਟਰ ਡ੍ਰੇ, 2 ਪਾਕ, ਹੀ ਬੀ ਲਿਸਨ ਟੂ ਆਲ ਦੋਸ ਗਾਇਜ਼ ਆਲ ਦ ਟਾਈਮ, ਤੇ ਉਹ ਤੋਂ ਮੈਨੂੰ ਵਧੀਆ ਲੱਗਣ ਲੱਗ ਗਿਆ ਯਾਰ, ਕਿਹਾ ਸਟਾਈਲ ਜਿਹਾ, ਉਹਨੇ ਕੱਪੜੇ ਕਿਵੇਂ ਪਾਏ ਆ, ਗੈਂਗ ਸਾਇੰਸ ਕਰੀ ਜਾਂਦੇ, ਜੇ ਉਹ ਕਰੀ ਜਾਂਦੇ ਨਾ, ਤੇ ਫਰੋਮ ਦੇਅਰ ਬ੍ਰੋ ਆਈ ਜਸਟ ਪਿਕਡ ਇਟ ਅਪ ਐਂਡ ਆਈ ਫੈਲਟ ਲਾਈਕ ਯੋ ਆਈ ਲਾਈਕ ਦਿਸ, ਯੂ ਨੋ, ਤੇ ਵੱਖਰਾ ਸੀ ਬ੍ਰੋ, ਕੋਈ ਨਹੀਂ ਕਰ ਰਿਹਾ ਸੀ ਜੋ ਮੈਂ ਸ਼ੁਰੂ ਕੀਤਾ। ਸਹੀ ਗੱਲ ਹੈ ਵੀ 2 ਪਾਕ ਦੇ ਜਿਹੜੇ ਰੈਪ ਹੁੰਦੇ ਸੀ ਉਹ ਚੱਕ ਲਓ ਰੱਖ ਲਏ ਹੁੰਦਾ ਸੀਗਾ, ਪੂਰਾ ਕੰਮ ਸਿੱਧਾ ਹੀ ਹੁੰਦਾ, ਰੋ ਚੱਲਦਾ ਹੁੰਦਾ ਸੀ, ਤੇ 10-12 ਸਾਲ ਦੀ ਉਮਰ ਦਾ ਬੰਦਾ, ਠੀਕ ਆ ਬੱਚਾ ਲਾ ਲਓ ਸਨੀ ਬਾਈ, ਉਹ 10-12 ਸਾਲ ਦੀ ਉਮਰ ਦਾ ਬੱਚਾ ਸੀਗਾ, ਠੀਕ ਆ, ਲੇਕਿਨ ਇਸ ਬੰਦੇ ਨੇ ਉਹਦੇ ਤੋਂ ਕੀ ਸਿੱਖਿਆ ਇਹ ਦੇਖੋ। ਆਪਾਂ ਕਹਿੰਦੇ ਨਾ ਗਾਣਿਆਂ ਤੋਂ ਬੰਦਾ ਇਹ ਸਿੱਖ ਲੈਂਦਾ, ਸਿੱਧੂ ਬਾਈ ਦੇ ਗਾਣਿਆਂ ਤੋਂ ਉਹ ਸਿੱਖ ਲੈਂਦਾ, ਐਲੀਗੇਸ਼ਨ ਲੱਗੇ, ਬੰਦੇ ਨੇ ਆਪਣੀ ਲਾਈਫ ਦਾ ਇੱਕ ਪਾਰਟ ਉਹ ਕੀਤਾ, ਚੂਜ਼ ਕੀਤਾ ਕਿ ਮੈਂ ਯਾਰ ਰੈਪਰ ਬਣਨਾ, ਠੀਕ ਆ, ਮੈਂ ਰੈਪ ਕਰਨੇ ਆ, ਤੇ ਅੱਜ ਸਨੀ ਮਾਲਟਨ ਹੋਈ ਪਈ ਆ, ਵਾਕਈ ਬਾਈ, ਠੀਕ ਆ। ਇਹ ਆਪਣੇ ਤੇ ਆ ਕਿ ਆਪਾਂ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ, ਜਾਂ ਆਪਣੇ ਫਰੈਂਡ ਨੂੰ ਕਿੱਦਾਂ ਦੀ ਗਾਈਡੈਂਸ ਦੇ ਰਹੇ ਹਾਂ, ਠੀਕ ਆ, ਜੇ ਆਪਾਂ ਉਹਨੂੰ ਨੈਗੇਟਿਵ ਚੀਜ਼ਾਂ ਲੈ ਕੇ ਜਾਵਾਂਗੇ ਤਾਂ ਉਹ ਨੈਗੇਟਿਵ ਬਣੂਗਾ, ਪੋਜ਼ਿਟਿਵ ਚੀਜ਼ਾਂ ਦੱਸਾਂਗੇ ਤਾਂ ਉਹ ਚੰਗਾ ਬਣੂਗਾ, ਆਪਣੇ ਉੱਤੇ ਹੁੰਦਾ ਵਾ। ਸੋ ਕਿਸੇ 'ਤੇ ਥੋਪਣ ਨਾਲੋਂ ਨਾ
ਕਹਿੰਦੇ ਜੇ ਬਰਾਬਰੀ ਨਹੀਂ ਹੁੰਦੀ ਤਾਂ ਬਦਨਾਮੀ ਸ਼ੁਰੂ ਕਰ ਦੋ ਵਾਲਾ ਹਿਸਾਬ ਆ ਇਹ ਆਪਦੇ ਤੇ ਤੁਹਾਡੇ ਖੋਟ ਆ ਤੁਸੀਂ ਆਪਦੇ ਬੱਚਿਆਂ ਨੂੰ ਪ੍ਰੋਪਰ ਗਾਈਡ ਨਹੀਂ ਕਰ ਸਕਦੇ ਤੁਹਾਡੇ ਆਪਦੇ ਬੱਚੇ ਤੁਹਾਡੀ ਗੱਲ ਨਹੀਂ ਮੰਨਦੇ ਠੀਕ ਆ ਥੋਪੀ ਜਾ ਰਹੇ ਹੋ ਕਿ ਉਹ ਸਿੰਗਰ ਕਰਕੇ ਵਿਗੜੇ ਉਹ ਸਿੱਧੂ ਦੇ ਗਾਣਿਆਂ ਕਰਕੇ ਮੇਰਾ ਜਵਾਕ ਵਿਗੜਿਆ ਐ ਨਹੀਂ ਹੁੰਦਾ ਗਾਣਿਆਂ 'ਚ ਮਾੜੀਆਂ ਚੀਜ਼ਾਂ ਪਿੱਕ ਕਰ ਲੈਂਦੇ ਆ ਮੋਟੀਵੇਸ਼ਨਲ ਸੌਂਗਸ 'ਚੋਂ ਚੰਗੀ ਨਹੀਂ ਕਰਦੇ ਮਾੜੇ ਗਾਣੇ ਦੇ ਵਿੱਚ ਸਿੱਧੂ ਬਾਈ ਦੇ ਗਾਣੇ ਆਲਵੇਜ਼ ਹੁੰਦੇ ਜ਼ਮੀਰ ਵਾਲੇ ਮਰਦਾਂ ਵਾਲੇ ਗਾਣੇ ਠੀਕ ਆ ਉਹਨੇ ਬੱਚਿਆਂ ਵਾਲੇ ਕੁੜੀਆਂ ਚਿੜੀਆਂ ਵਾਲੇ ਗਾਣੇ ਨਹੀਂ ਗਾਏ ਮਰਦਾਂ ਵਾਲੇ ਗਾਣੇ ਗਾਏ ਆ ਉਹਨੇ ਤਣਖੇ ਬੰਦਿਆਂ ਵਾਲੇ ਗਾਏ ਵਾਕਈ ਆਈ ਥਿੰਕ ਨਾਲੇ ਤੁਹਾਡੀ ਜਨਰੇਸ਼ਨ ਦੇ ਵਿੱਚ ਵੀ ਉਦੋਂ ਜ਼ਿਆਦਾ ਪੰਜਾਬੀ 뮤직 ਹੀ ਇਥੋਂ ਦੇ ਵੀ ਮੁੰਡੇ ਕੁੜੀਆਂ ਸੁਣਦੇ ਸੀ ਰਾਈਟ ਹਿਪ ਹੌਪ ਦੇ ਨਾਲ ਵੀ ਚਲੋ ਜੁੜੇ ਸੀਗੇ ਆਪਾਂ ਬਟ ਪੰਜਾਬੀ 뮤직 ਉਦੋਂ ਵੀ ਆਈ ਥਿੰਕ ਬੜਾ ਇਨਫਲੂਐਂਸ਼ੀਅਲ ਸੀ ਜਿਵੇਂ ਹੁਣ ਦੇ ਬੱਚੇ ਸੁਣਦੇ ਆ ਕਿ ਨਹੀਂ ਸੀ ਇੰਨਾ ਨਹੀਂ ਸੀ ਬ੍ਰੋ ਇੰਨਾ ਨਹੀਂ ਮੈਂ ਆਖਦਾ ਜਿੰਨਾ ਮੈਨੂੰ ਲੱਗਿਆ ਉਸ ਰਾਈਟ ਜਿਹੜਾ ਮੇਰਾ ਵੱਡਾ ਭਰਾ ਉਹਨੇ ਆਖਣਾ ਕਿ ਬਹੁਤ ਰੈਪ ਉਹਨੇ ਸ਼ੁਰੂ ਤੋਂ ਰੈਪ ਹੀ ਸੁਣਦੇ ਸੀ ਤੇ ਇਦਾਂ ਹੀ ਪੰਜਾਬੀ ਗਾਣੇ ਵੀ ਬਹੁਤ ਸੁਣੇ ਉਹਨਾਂ ਨੇ ਬਟ I feel like bro, rap was very common to Punjabis growing up, right? Do you think ਤੁਹਾਨੂੰ ਲੱਗਦਾ ਕਿ ਹੁਣ ਜਿੰਨਾ ਪੰਜਾਬੀ 뮤직 ਪਪੂਲਰ ਹੋਇਆ ਉਦੋਂ ਨਾਲੋਂ ਕਿਤੇ ਹੁਣ ਵੱਧ ਹੈ ਹੁਣ ਵੱਧ ਹੁਣ ਤਾਂ ਵੀ ਸੀ ਵੱਧ ਹੈ ਕੁਝ I think it is easier ਕਿ ਤਾਂ ਬਹੁਤ ਫੋਨ ਛੱਤ ਹੱਥ ਚ ਫੋਨ ਆਣਾ ਤੇ ਹੁਣ ਔਨ ਡਿਮਾਂਡ ਹੈ ਕੰਮ everybody is listening to Punjabi music and I also feel like it's very cool now bro you know that point I mean ਚੀਜ਼ ਹੁਣ ਈਜ਼ੀ ਆ ਚੀਜ਼ਾਂ ਬਹੁਤ ਜ਼ਿਆਦਾ ਪਹਿਲਾਂ ਕੀ ਹੁੰਦਾ ਸੀ ਆਪਾਂ ਨੂੰ ਨਹੀਂ ਪਤਾ ਹੁੰਦਾ ਸੀਗਾ ਕਿ ਕਿਹੜੀ ਆਡੀਅੰਸ ਨੂੰ ਕਿਹੜਾ ਗਾਣਾ ਚਾਹੀਦਾ ਕਿੱਦਾਂ ਦੇ ਅੱਜ ਕੱਲ੍ਹ ਆਰਟਿਸਟ ਕੀ ਕਰਦੇ ਆ ਤੁਹਾਨੂੰ ਅਗਲਾ ਗਾਣਾ ਕਿੱਦਾਂ ਦਾ ਚਾਹੀਦਾ ਠੀਕ ਆ ਪੁੱਛ ਲੈਂਦੇ ਆ ਤੁਹਾਨੂੰ ਅਗਲੀ ਵੀਡੀਓ ਕਿਹੜੇ ਗਾਣੇ ਦੇ ਚਾਹੀਦੀ ਆ ਉਹ ਪੁੱਛ ਲੈਂਦੇ ਆ ਆਡੀਅੰਸ ਜਿਹਦੇ ਤੇ ਵੱਧ ਵੋਟ ਕਰ ਦਿੰਦੀ ਉਹ ਗਾਣਾ ਬਣਾ ਦਿੰਦੇ ਆ ਉਦਾਂ ਦਾ ਚੱਲ ਪੈਂਦਾ ਗਾਣਾ ਬਾਕੀ ਈਜ਼ੀ ਆ ਸਨੀ ਬਾਈ ਸੀਰੀਅਸਲੀ ਫੋਨ ਹੱਥ 'ਚ ਹਰ ਇੱਕ ਦੇ ਈਜ਼ੀ ਵਾਲਾ ਕੰਮ ਹੀ ਆ ਜਿਹੜੇ ਲੈਵਲ ਤੇ ਆਪਾਂ ਆ ਗਏ ਆ ਹਾਲੀਵੁੱਡ ਦੇ ਨਾਲ ਹੀ ਆ ਲਾਈਕ ਇਨ ਟਰਮਸ ਆਫ ਲਾਈਕ ਬ੍ਰੋ ਆਪਣਾ ਨਾ ਹੁਣ ਸਾਰੇ ਕਹਿੰਦੇ ਸੀ ਕੁੜਤਾ ਪਜਾਮਾ ਪਾਉਣਾ ਸੀ ਇਹ ਮੰਗਾਉਣਾ ਉਹ ਮੰਗਾਉਣਾ ਸੋ ਇਟ ਇਜ਼ ਅ ਲੋਟ ਬਿਗਰ ਨਾਓ ਰਾਈਟ ਜਦੋਂ ਆਪਾਂ ਮੈਂ ਸਕੂਲ ਜਾਂਦਾ ਸੀ ਆਪਣੇ ਜੀ ਥੋੜਾ ਫਰਕ ਹੈ ਇਸ ਦਾ ਬਹੁਤ ਜੋ ਮੈਂ ਸਕੂਲ ਜਾਂਦਾ ਸੀ ਕੁੜੀਆਂ ਵੀ ਸੂਟ ਪਾਉਣੋਂ ਟਲਦੀਆਂ ਸੀ ਮੁੰਡਿਆਂ ਨੇ ਤਾਂ ਬਹੁਤ ਘੱਟ ਉਦੋਂ ਪਾਉਣ ਲੱਗ ਗਏ ਸੀ ਬਹੁਤ ਘੱਟ ਕੁੜਤੇ ਪਜਾਮੇ ਦੱਸਦੇ ਸੀਗੇ ਤੇ ਬਹੁਤ ਲੋਕਾਂ ਦੀ ਆਹ ਚੀਜ਼ ਕੂਲ ਨੀਗੀ ਹੈ ਨਾ ਤੇ ਸਾਨੂੰ ਵੀ ਲੱਗਦਾ ਸੀ ਬਹੁਤ ਅਸੀਂ ਕਦੇ ਘਰੇ ਪਾਇਆ ਨਹੀਂ ਹੈ ਨਾ ਬਟ ਜਦੋਂ ਜ਼ਿਆਦਾ ਇੱਥੇ ਪੰਜਾਬੀ ਆਉਣ ਲੱਗ ਗਏ ਉਹਨਾਂ ਨੇ ਬਹੁਤ ਦੇ ਮੇਰੇ ਐਕਸੈਪਟੇਬਲ ਦੇ ਮੇਰੇ ਵੈਰੀ ਲਾਈਕ ਹੁਣ ਵਧੀਆ ਲੱਗਦਾ ਆਪਾਂ ਕਿਤੇ ਵੀ ਪਾ ਸਕਦੇ ਹਾਂ ਹੁਣ ਲੱਗਦਾ ਕਿ ਆਪਾਂ ਪੰਜਾਬ 'ਚ ਇੱਕ ਦੂਜਾ ਪੰਜਾਬ ਆ ਗਿਆ ਇੱਥੇ ਆ ਕੇ ਨਹੀਂ ਮਾਣ ਬੜਾ ਹੁੰਦਾ ਐਂਡ ਸਨੀ ਤੁਸੀਂ ਹੁਣ ਵੱਡੇ ਤੋਂ ਵੱਡੇ ਸਟੇਜਾਂ ਤੇ ਪਰਫਾਰਮ ਕੀਤਾ ਲਾਈਕ ਨਾਰਥ ਅਮਰੀਕਾ ਵਾਈਡ ਐਂਡ ਵਾਟ ਨਾਟ ਐਂਡ ਦੁਨੀਆ ਭਰ ਦੇ ਲੋਕ ਜਾਣਦੇ ਆ ਕਿ ਸਨੀ ਮਾਲਟਨ ਹੈ ਕੌਣ ਹੁਣ ਜਾਣਦੇ ਆ ਜਦੋਂ ਸ਼ੁਰੂਆਤ ਹੋਈ ਸੀ ਉਦੋਂ ਕਿੰਨੇ ਕੁ ਲੋਕ ਜਾਣਦੇ ਸੀ ਕਿੰਨੇ ਕਹਿ ਲਓ ਕਿ ਸ਼ੋਅ ਲੱਗਦੇ ਸੀ ਤੇ ਹੁਣ ਤਾਂ ਰਿਕਾਰਡਿੰਗ ਆ ਚਲੋ ਵਧੀਆ ਮਾਈਕ ਵਧੀਆ ਟੈਕਨੋਲੋਜੀ ਉਦੋਂ ਰਿਕਾਰਡਿੰਗ ਕਿੱਦਾਂ ਹੁੰਦੀ ਸੀ ਕਿੱਦਾਂ ਤੁਹਾਡੀ ਇੱਕ ਸਟੂਡੀਓ ਦੀ ਜਰਨੀ ਕੀ ਸੀ ਉਦੋਂ ਉਹ ਸ਼ੇਅਰ ਕਰੋ ਬਹੁਤ ਸ਼ੋਅ ਸ਼ੂ ਤਾਂ ਬਹੁਤ ਬਹੁਤ ਦੂਰ ਦੀ ਗੱਲ ਸੀ ਉਦੋਂ ਜਿੱਥੇ ਮੈਂ ਜਦੋਂ ਮੈਂ ਸ਼ੁਰੂ ਕੀਤਾ ਤਾਂ ਟਾਈਮ ਉਹ ਸੀਗਾ ਬਹੁਤ ਜੇ ਮੇਰਾ ਯੂਟਿਊਬ ਜਾ ਕੇ ਜਾਂ ਚੈਨਲ ਦੇਖੇ ਜਾ ਕੇ ਬਹੁਤ ਮੈਂ 2007 'ਚ ਸ਼ੁਰੂ ਕੀਤਾ ਓਪਨ ਕੀਤਾ ਬਹੁਤ ਲਾਈਕ ਆਪ ਬੈਠਾ ਬੈਠਾ ਮੈਂ ਆਖਿਆ ਚਲੋ ਯੂਟਿਊਬ ਨਵੀਂ ਚੀਜ਼ ਆਈ ਸੀ ਮੈਨੂੰ ਲੱਗਦਾ ਸਾਲ ਕੁ ਪੁਰਾਣੀ ਡੇਟ ਚੈੱਕ ਕਰਦਾ ਮੇਬੀ 2006 ਸਿੱਖੇ ਮੈਂ ਰਾਈਟ ਸੋ ਮੈਨੂੰ ਯਾਦ ਆ ਕਿ ਬਹੁਤ ਅਸੀਂ ਦੋ ਤਿੰਨ ਮੁੰਡੇ ਸੀਗੇ ਇੱਥੇ ਬਰੈਂਪਟਨ ਮਿਸਾ ਕੇ ਰਹਿੰਦੇ ਜਿਹੜੇ ਕਰਨ ਲੱਗ ਗਏ ਸੀਗੇ ਕਿ ਯੂਟਿਊਬ ਚਲਾਉਂਦੇ ਹਾਂ ਕਈ ਕਾਮੇਡੀ ਕਰਨ ਲੱਗ ਗਏ ਮੈਂ ਆਪ ਸੀ ਰੈਪ ਕਰਨਾ ਸੀ ਕਿਸੇ ਕਰਨਾ ਸੀ ਹੈ ਨਾ ਅਤੇ ਵੀ ਆਰ ਡੈਫਨਿਟਲੀ ਵਨ ਆਫ ਦਾ ਫਸਟ ਵਨਸ ਬ੍ਰੋ ਜਿੰਨਾ ਔਖਾ ਟਾਈਮ ਬ੍ਰੋ ਸਾਨੂੰ ਲੱਗਦਾ ਅਸੀਂ ਦੇਖਿਆ ਬ੍ਰੋ ਸਮਝਾ ਨਹੀਂ ਸਕਦਾ ਸੀ ਬੇਸਮੈਂਟਾਂ 'ਚ ਕੋਲਡ ਰੂਮਸ ਜਿਹੜੇ ਸਟੋਰੇਜ ਰੂਮ ਹੁੰਦੇ ਆ ਉਹ 'ਚ ਮਾਈਕ ਧਰ ਕੇ 2006 'ਚ ਮੇਰਾ ਪਹਿਲਾ ਗਾਣਾ ਕੀਤਾ ਮੈਂ ਬ੍ਰੋ ਰਾਈਟ ਕੋਲਡ ਰੂਮ 'ਚ ਰਿਕਾਰਡ ਹੋਇਆ ਸੀ ਕੋਲਡ ਰੂਮ 'ਚ ਕੀਤਾ ਮੁੰਡੇ ਨੇ ਵੀਡੀਓ ਕੈਮਰਾ ਫੜਿਆ ਰਾਈਟ ਲੱਗਾ ਉਹ ਕੈਮਰਾ ਵੀ ਨਹੀਂ ਸੀ ਮੈਨੂੰ ਹੁਣ ਯਾਦ ਨਹੀਂ ਬਹੁਤ ਛੋਟਾ ਹੁੰਦਾ ਸੀ ਕੁਆਲਿਟੀ ਇੰਨੀ ਮਾੜੀ ਪਰ ਆਪਾਂ ਨੂੰ ਬਹੁਤ ਘੈਂਟ ਲੱਗਣੀ ਉਹਦਾ ਐਂਡ ਮੈਂ ਆਖਿਆ ਬਹੁਤ ਫੜ ਲਾ ਪਤਾ ਨਹੀਂ ਕੀ ਹੋ ਰਿਹਾ ਬਹੁਤ ਕਰੀ ਜਾਂਦੇ ਹੋ ਪਤਾ ਨਹੀਂ ਵੀ ਬਸ ਕਰਦੇ ਹੈ ਨਾ ਮੈਨੂੰ ਮੈਂ ਪਹਿਲਾ ਗਾਣਾ 2006 'ਚ ਮੈਨੂੰ ਲੱਗਦਾ 2006 'ਚ ਆਖ ਸਕਦਾ ਮੈਂ ਰੰਕ ਵਾਲਾ ਗਾਣਾ ਉਦੋਂ ਮਸ਼ਹੂਰ ਸੀ ਤੇ ਮੈਂ ਬੈਠਾ ਬੈਠਾ ਬ੍ਰੋ ਮੈਂ ਮਾਲਟਨ ਹੀ ਸੀ ਮੈਂ ਬੈਠਾ ਬੈਠਾ ਇਕੱਲੇ ਨੇ ਬ੍ਰੋ ਮੈਂ ਅੱਜ ਮੈਂ ਹੁਣ ਨਹੀਂ ਉਹਨਾਂ ਰਿਕਾਰਡ ਕਰ ਸਕਦਾ ਜਿਹਨੇ ਮੈਂ ਉਦੋਂ ਕਰਤਾ ਸੀ ਨਾ
बारहवीं चो मैं गया एक मेनू मुंडा मिले उ मुंडे ने ब्रो अज नेवर फोल्ड गाना प्रोड्यूस किया ब्रो मैं फिर टकरिया 2007 च असि छोटी उम्र तो जानते माउंटेन तो बो इन्ना नहीं मूव हो गया फिर जो जिथे मैं मूव हो स्कूल जाता से मैं टकरिया तो आंता कि बो जो जा पछाण दी सी तो मैं आंता कि बो तेरी आवाज जिम्मे रैपर वांग तेन रैप करना चाहिए मैं हाँ बो मैं तो रैप कर दा पर असली च मैं करता नहीं सी मैं माड़ा जहा कोशिश किया पर ऑफिशियली आज मैं रैप कर दा तो आंता कि बो मेरे घर स्टूडियो आ जे तू हुण आ जाइए आप देख लेंगे कुछ बनता ਉਥੋਂ ਗੱਲ ਸ਼ੁਰੂ ਹੋਈ ਆ ਬ੍ਰੋ ਉਥੋਂ ਲੈ ਕੇ 2007 ਤੋਂ ਰਾਈਟ ਬ੍ਰੋ ਇੰਨੇ ਗਾਣੇ ਕੱਢੇ ਕੱਢੀ ਗਏ ਤੇ ਪੋਪੂਲੈਰਿਟੀ ਟੋਰਾਂਟੋ 'ਚ ਬਹੁਤ ਜ਼ਿਆਦਾ ਵੱਧ ਗਈ ਸੀ ਬਿਲਕੁਲ ਇੱਦਾਂ ਕੱਢੇ ਦੇਸੀ ਨਾਲ ਗੋਰੇ ਕਾਲੇ ਨਾਲ ਉਹ ਸਾਰੇ ਜਾਣਦੇ ਸੀ ਆਪਣੇ ਲੋਕ ਸਕੂਲੇ ਵੀ ਸਕੂਲੋਂ ਗੱਲਾਂ ਹੋਣ ਲੱਗ ਜਾਂਦੀਆਂ ਹੈ ਨਾ ਕਿ ਆ ਬਾਈ ਰੈਪ ਕਰਦਾ ਸਨੀ ਮਾਰਟਿਨ ਅਤੇ ਮੈਨੂੰ ਬਹੁਤ ਉੱਚੀ ਦਿਮਾਗ ਆ ਕਿ ਮੈਨੂੰ ਮੈਂ ਫੀਲ ਕਰਦਾ ਸ਼ਾਇਦ ਗੱਲ ਰੀਅਲ ਹੋਵੋ ਮੈਂ ਮੇਰੀ ਮੇਰੇ ਲਈ ਅਸੀਅਤ ਆ ਕਿ ਯਾਰ ਮੈਨੂੰ ਲੱਗਿਆ ਮੈਂ ਕੁਛ ਕੀਤਾ ਤੇ ਬਹੁਤ ਮੈਨੂੰ ਲੱਗਿਆ ਕਿ ਉਹ ਟਾਈਮ 'ਚ ਕੀਤਾ ਜਾਂ ਲੋਕੀ ਨਹੀਂ ਕਰਦੇ ਸੀ ਹੈ ਨਾ ਅਤੇ ਇਹ ਅਚੀਵਮੈਂਟ ਆ ਇਹ ਸਟਰਗਲ ਆ ਉਹ ਟਾਈਮ 'ਚ ਕੀਤਾ ਜਦੋਂ ਲੋਕੀ ਨਹੀਂ ਕਰਦੇ ਸੀ ਉਹ ਟਾਈਮ 'ਚ ਆਪ ਕੀਤਾ ਬਾਈ ਨੇ ਠੀਕ ਆ ਮਿਹਨਤ ਕੀਤੀ ਰਿਸਪੈਕਟ ਮੈਨ ਰਿਸਪੈਕਟ ਸਨੀ ਬਾਈ ਸੀਰੀਅਸਲੀ ਦਿਲੋਂ ਰਿਸਪੈਕਟ ਆ ਨਾਲੇ ਟੈਕਨੋਲੋਜੀ ਕੀ ਸੀ ਉਹ ਟਾਈਮ ਅਸੀਂ ਇੱਦਾਂ ਜਿਵੇਂ ਯੂਟਿਊਬ 'ਤੇ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ ਨਾ ਅਸੀਂ ਕਿਸੇ ਤੋਂ ਐਡੀਟਿੰਗ ਬਾਰੇ ਪੁੱਛਿਆ ਨਾ ਸਾਨੂੰ ਵੀਡੀਓ ਕਿੱਦਾਂ ਬਣਾਉਣੀ ਕਿਵੇਂ ਰੱਖਣਾ ਕਿੱਥੇ ਜੋੜਨੀ ਵੀਡੀਓ ਕਿੱਦਾਂ ਮਿਊਜ਼ਿਕ ਐਡ ਕਰਨਾ ਕੁਛ ਵੀ ਨਹੀਂ ਪੁੱਛਿਆ ਨਾ ਅਸੀਂ ਕਿਸੇ ਤੋਂ ਸਿੱਖੀ ਇਹ ਚੀਜ਼ ਆਪ ਹੀ ਕੀਤੀ ਇਹ ਚੀਜ਼ ਕਰਨ ਦਾ ਨਾ ਕਰਕੇ ਦੇਖਿਓ ਕਦੇ ਜੇ ਕਿਸੇ ਨੇ ਚੈਨਲ ਬਣਾਉਣਾ ਬਣਾਓ ਯਾਰ ਹੈ ਨਾ ਤੁਹਾਡੀ ਆਪਦੀ ਯੂਟਿਊਬ ਹਰ ਇੱਕ ਬੰਦਾ ਬਣਾ ਸਕਦਾ ਫਰੀਡਮ ਆ ਅਤੇ ਆਪ ਕਰਕੇ ਦੇਖਿਓ ਅਤੇ ਬਿਨਾਂ ਸ਼ੇਅਰ ਕਰਵਾਏ ਕਿਸੇ ਤੋਂ ਕਿ ਬਾਈ ਸਾਡੀ ਵੀਡੀਓ ਸ਼ੇਅਰ ਕਰਦੇ ਸਾਡਾ ਉਹ ਸ਼ੇਅਰ ਕਰਦੇ ਬਿਨਾਂ ਸ਼ੇਅਰ ਕਰਵਾਏ ਜਦੋਂ ਵਿਊ ਪੈਣਗੇ ਨਾ ਲੈਵਲ ਹੀ ਅਲੱਗ ਹੁੰਦਾ ਬਾਈ ਲੈਵਲ ਹੀ ਅਲੱਗ ਸਕੂਲ ਪਾਸ ਕੀਤਾ ਬਹੁਤ ਯਾਰਾਂ ਕਰਕੇ ਮਿਊਜ਼ਿਕ ਤਾਂ ਬਹੁਤ ਭੁੱਲ ਜਾ ਉੱਥੇ ਬੈਠਾ ਰਹਾਂਗੇ 8 ਘੰਟੇ ਗੱਲਾਂ ਕਰ ਲਾਂਗੇ ਗਾਣੇ ਬਣਾ ਲਾਂਗੇ ਰਾਈਟ ਪਰ ਬਹੁਤ ਮਾਂ ਪਿਓ ਨੇ ਰੋਕਿਆ ਨਹੀਂ ਕਦੇ ਬਹੁਤ ਮੇਰੇ ਡੈਡ ਨੇ ਤਾਂ ਸਪੋਰਟ ਕੀਤੀ ਆ ਸ਼ੁਰੂ ਤੋਂ ਆਪ ਸੀ ਬਹੁਤ ਥੋੜ੍ਹਾ ਜਿਹਾ ਡਰ ਲੱਗਦਾ ਕਿ ਯਾਰ ਰੈਪ ਕਰੀ ਜਾਂਦਾ ਇਹ ਉਹ ਅਪ ਐਂਡ ਡਾਊਨ ਚੱਲਦੀ ਸਕੂਲ ਤੋਂ ਲੜਾਈ ਹੋ ਗਈ ਆ ਉਹ ਕੱਢਦਾ ਕੀ ਹੋ ਰਿਹਾ ਸਾਨੂੰ ਕੀ ਕਰਦਾ ਸੀ ਸਕੂਲ ਸੋ ਬਹੁਤ ਲਾਈਕ ਹੋ ਜਾਂਦਾ ਰਾਈਟ ਬਟ ਇੱਦਾਂ ਨਹੀਂ ਉਹਨੇ ਇੱਦਾਂ ਰੱਖਿਆ ਯਾਰ ਇਹ ਡਾਕਟਰ ਬਣੂਗਾ ਇੱਦਾਂ ਲਾਈਕ ਕੋਈ ਰੋਕ ਟੋਕ ਨੀ ਕਦੇ ਕੁਛ ਨੀ ਵੀ ਤੁਹਾਨੂੰ ਪ੍ਰੋਪਰ ਦੱਸਿਆ ਗਿਆ ਕਿ ਕੋਈ ਨਾ ਸਨੀ ਜੋ ਸੁਪਨੇ ਪੂਰੇ ਕਰਨੇ ਕਰੋ ਉਦੋਂ ਸੁਪਨੇ ਨੀ ਲੱਗੇ ਉਦੋਂ ਲੱਗਿਆ ਚੱਲ ਕੰਮ ਤੇ ਲੱਗੇ ਟਰੱਕ ਚਲਾਈ ਜਾਂਦੇ ਸੋ ਮਿਊਜ਼ਿਕ ਨੂੰ ਆਲਵੇਜ਼ ਤੁਸੀਂ ਐਜ਼ ਆਪਣਾ ਪ੍ਰੋਫੈਸ਼ਨ ਲਿਆ ਮੈਨੂੰ ਪਤਾ ਸੀ ਕਿ ਮੇਰਾ ਗੋਲ ਸੀ ਕਿ ਇਹਨੂੰ ਬਣਾਉਣਾ ਕਿਹਨੂੰ ਕੁਛ ਕਰਾਂ ਸੁਪਨਾ ਸੀਗਾ ਸੁਪਨਾ ਸੀ ਪਰ ਮਾਮ ਡੈਡ ਨੂੰ ਲੱਗਿਆ ਕਿ ਕਰੀ ਜਾਂਦਾ ਠੀਕ ਆ ਇਹਦੇ ਕੰਮ ਨਾਲ ਇੰਟਰਫੀਅਰ ਨਹੀਂ ਹੋ ਰਿਹਾ ਕੰਮ ਤੇ ਜਾਂਦਾ ਠੀਕ ਆ ਉਹਨੂੰ ਬੜਾ ਧਿਆਨ ਨਹੀਂ ਦਿੱਤਾ ਇਹ ਗੱਲ ਚ ਬਹੁਤ ਕੋਈ
I never like did anything bad. Bro. Yeah, yeah. गाने बनाए वधिया किसी तांग नहीं की था ना काम तो जाने हैं. बिल्कुल बिल्कुल. Lifestyle है लोग की जानते जेम नहीं जानते हैं कर दिया. तो स्टूडियो जाना. मैं स्टूडियो जाना थी क्या मैंने शौक दिया ना बैठे रहना आठ घंटे. बिल्कुल. लाख दानी के स्टूडियो बैठे हैं ना. वो तो ना सो सनी मॉल्टन सी. सनी मॉल्टन दी उस टाइम रीच कितने तक सी ऑनेस्टली वाज इट जस्ट टोरंटो वाज इट जस्ट कैनेडा या नॉर्थ अमेरिका कितने तक नाम बन गया सी सनी मॉल्टन दा जदों इंग्लिश दे विच रैप ज्यादा खरीदा सी कैनेडा यूके अमेरिका reach was just the thing puri jaane par everybody knew me I mean wo aaj tak 17 saal ho gaye kar de nu na te jehde mainu mere naal loki gall karde si odon main kai lokan haj vi gall karda ohne ne mera struggle dekhya bro acha struggle wale hun vi naal ne fa oh kai saal disconnection ho gayi si par jo main mainu message hunda si main akha yaar mainu na yaad aa bande da acha te ohne ne fir main padda ho message aaya te kudrati main to khol janda फिर भी कमेंट किया ਸਹੀ ਗੱਲ ਆ ਬਾਈ ਨਹੀਂ ਤਾਂ ਆਰਟਿਸਟ ਲੋਕ ਕਰਦੇ ਆ ਕਿ ਵਿਊ ਨਹੀਂ ਆ ਛੱਡ ਜੇ ਐਵੇਂ ਲਾਈਕ ਕਰਤਾ ਕਮੈਂਟ ਕਰਤਾ ਵੀ ਐਵੇਂ ਗੱਲਬਾਤ ਵੀਡੀਓ ਨਾ ਚੱਲ ਜੇ ਜਾਂ ਕੁਝ ਵੀ ਵਾਟ ਐਵਰ ਆਪਣੀ ਆਪਣੀ ਸੋਚ ਹੁੰਦੀ ਆ ਹਨਾ ਬਟ ਸਨੀ ਬਾਈ ਨੇ ਕੰਮ ਦੇਖਿਆ ਹੋਣਾ ਕੰਮ ਦੇਖ ਕੇ ਬਾਈ ਨੇ ਕਮੈਂਟ ਕੀਤਾ ਸਪੈਸ਼ਲ ਵੀਡੀਓ ਤੇ ਜਿਹੜੇ ਬੰਦੇ ਨੇ ਆਪ ਸਟਰਗਲ ਕੀਤੀ ਹੋਵੇ ਗਰਾਊਂਡ ਜ਼ੀਰੋ ਤੋਂ ਉੱਠਿਆ ਹੋਵੇ ਨਾ ਉਹੀ ਪਹਿਚਾਣ ਸਕਦਾ ਕੰਮ ਕਿਸੇ ਦਾ ਸਹੀ ਗੱਲ ਆ ਜਿਹਨੂੰ ਬਣੀ ਬਣਾਈ ਮਿਲੀ ਹੋਵੇ ਉਹਨੂੰ ਕਾਦਾ ਭਾ ਉਹਨੂੰ ਕੋਈ ਭਾ ਨਹੀਂ ਹੁਣ ਸਾਡੇ ਨਾਲ ਜੀ ਦਾ 16 के कुछ सबसक्राइबर हो गए तो जिन्हों के 2 लाख सबसक्राइबर आदि सॉटर टीवी वो भरा नाल कलैब आ रही है जो भी चीज़ा ने ठीक आ सरप्राइज आ तो उन्होंने अपने ना गल की थी। बड़ी माण वाली गल आ ठीक है साढ़े लिए जे वो बंद ने की चीज़ पिक की होनी है कि काम के कुछ तो डिफरेंस है साढ़े ग्राउंड जीरो तो उठे वह भी ग्राउंड जीरो तो उठे अभी उन्होंने भी किसी तो कलैब करवा के नहीं आप बने ठीक है आप मेहनत करके चले आ उन्होंने साडे च भी कोई चीज देखी होनी है और भी बहुत चैनल ने भाई लखां लखां सबसक्राइबर वाले सही गल आ कैनू उन्होंने भी कह दे नाले उन्हां तो उन्होंने भी फायदा होना सी बद ऑब्वियसली साडे तो ता की फायदा होना साडे दा 16000 सबसक्राइबर आ कुछ इत्थे जिते 30-40 के आंदे ओह पता नहीं कड़ी हवा चुटे फिरदे अगला 2 लाख आ भाई फिर भी 2 लाख रिस्पेक्ट भाई सो बाकी असी चीज डिस्क्लोज नहीं करदे इह भी मैं ता दसदा थोड़ा जिहा क्योंकि भाई ने कमेंट कीता सीगा ता पता लगणा कि कलैब सून घैंट घैंट चीजां दुनिया जिथे आप रहने ਕੋਈ ਨਹੀਂ ਇਦਾਂ ਕਰ ਰਿਹਾ ਸੀ ਬਹੁਤ ਘੱਟ ਸੀ ਅਸੀਂ 3-4 ਮੁੰਡੇ ਸੀਗੇ ਕਿ ਮੈਂ ਸਦਾ ਆ ਗਿਆ ਵੀ ਮੇਰੇ ਨਾਲ ਸਿੱਧੂ ਬਾਈ ਦੀ ਗੱਲ ਆ ਜਾਂਦੀ ਆ ਵੀ ਕਹਿੰਦੇ ਪੱਟ ਤੇ ਥਾਪੀ ਮਾਰਦਾ ਇਹ ਕਰਦਾ ਉਹ ਕਹਿੰਦਾ ਮਾਰਾਂਗੇ ਬਾਈ 2 ਕਮਰੇ ਵਾਲੇ ਘਰ ਤੋਂ ਉੱਠ ਕੇ ਠੀਕ ਆ ਹਵੇਲੀ ਪਾਈ ਆ ਜੀਟੀ ਰੋਡ ਦੇ ਉੱਤੇ ਮਿਹਨਤ ਕਰਕੇ ਨਾਮ ਬਣਾਇਆ ਕਹਿੰਦਾ ਠੀਕ ਹੈ ਮੰਗ ਕੇ ਨਹੀਂ ਲਿਆ ਗਿਆ ਤੋਂ ਕੋਈ ਪਾਲਿਸ਼ ਨਹੀਂ ਕੀਤੇ ਕਹਿੰਦੇ ਤਲੂਏ ਨਹੀਂ ਛੱਟੇ ਸੋ ਬਾਰ-ਬਾਰ ਦੱਸਾਂਗੇ ਵੀ ਥਾਪੀ ਵੀ ਪੱਟ ਤੇ ਇਦਾਂ ਸਟੇਜ ਤੇ ਵੱਜਦੀ ਰਹੂ ਸੋ ਉਹੀ ਚੀਜ਼ ਸਨੀ ਬਾਈ ਵੀ ਕਹਿ ਰਿਹਾ ਬਾਈ ਮੈਂ ਬਾਰ-ਬਾਰ ਤਾਂ ਕਹਿ ਰਿਹਾ ਠੀਕ ਹੈ ਕਿਉਂਕਿ ਉਸ ਟਾਈਮ ਕੋਈ ਨਹੀਂ ਕਰਦਾ ਸੀ ਸਟਰਗਲ ਕੀਤੀ ਆ ਬੰਦੇ ਨੇ 17 ਸਾਲ ਬਾਈ ਤੇ ਦੱਸਣਾ ਜ਼ਰੂਰੀ ਵੀ ਹੁੰਦਾ ਕਈਆਂ ਨੂੰ 17 ਸਾਲ ਕੋਈ ਛੋਟੀ-ਮੋਟੀ ਗੱਲ ਨਹੀਂ ਆ ਛੋਟਾ ਟਾਈਮ ਪੀਰੀਅਡ ਨਹੀਂ ਹੈਗਾ ਬੰਦੇ ਦੀ ਅੱਧੀ ਲਾਈਫ ਲਾਤੀ ਅਗਲੇ ਨੇ ਤੇ ਇਸ ਟਾਈਮ ਸਨੀ ਮਾਲਟਨ ਤਾਂ ਹੀ ਹੋਈ ਪਈ ਆ ਪਰ ਤਾਂ ਆਈ ਥਿੰਕ ਕੰਪੀਟੀਸ਼ਨ ਦੁਨੀਆ ਭਰ ਚ ਬਹੁਤ ਵਧ ਗਿਆ ਐਵਰੀ ਡੇ ਸੰਗ ਕਮਸ ਆਊਟ ਟੈਲੈਂਟ ਵੀ ਵਧਿਆ ਸਹੀ ਗੱਲ ਟੈਲੈਂਟ ਵੀ ਹੈ ਇੱਕ ਸਪੋਰਟ ਵੀ ਹੈ ਕਮਿਊਨਿਟੀ ਦੀ ਸਾਰੇ ਚਾਹੁੰਦੇ ਆ ਕਿ ਸਾਡਾ ਯਾਰ ਮੁੰਡਾ ਕਰ ਰਿਹਾ ਸਾਨੂੰ ਬੜਾ ਮਾਣ ਆ ਰਾਈਟ ਐਂਡ ਬੜੀ ਕਮਾਲ ਦੀ ਗੱਲ ਹੈ ਤੇ ਸਨੀ ਮਾਲਟਨ ਤੇ ਫਿਰ ਸਨੀ ਮਾਲਟਨ ਦਾ ਜਦ ਨਾਮ ਆਪਾਂ ਲੈਨੇ ਆ ਆਈ ਥਿੰਕ ਸਨੀ ਮਾਲਟਨ ਲਈਏ ਤੇ ਨਾਲ ਨਾਮ ਜ਼ਰੂਰ ਜੁੜਦਾ ਆਪਣੇ ਵੀਰ ਸਿੱਧੂ ਮੂਸੇ ਵਾਲੇ ਦਾ ਜੋ ਅੱਜ ਇਸ ਦੁਨੀਆ ਤੇ ਨਹੀਂ ਰਿਹਾ ਦੁਨੀਆ ਭਰ ਦਾ ਇੱਕ ਐਸਾ ਇਨਸਾਨੀ ਜਿਹੜਾ ਨਹੀਂ ਹਰ ਰੋਜ਼ ਸਿੱਧੂ ਨੂੰ ਯਾਦ ਕਰਦਾ ਰਾਈਟ ਸੋ ਸਿੱਧੂ ਮੂਸੇ ਵਾਲਾ ਸਨੀ ਮਾਲਟਨ ਇੱਕ ਟੀਮ ਇੱਕ ਮੈਂ ਸਮਝਦਾ ਕਿ ਦੋਨੇ ਇਕੱਠੇ ਇੱਕ ਬ੍ਰਾਂਡ ਬਣ ਗਏ ਸੀ ਸਿੱਧੂ ਮੂਸੇ ਵਾਲੇ ਬਾਈ ਨੂੰ ਸਨੀ ਮਾਲਟਨ ਕਦੋਂ ਮਿਲਿਆ ਉਸ ਦਿਨ ਦੀ ਯਾਦ ਹੈ ਤੁਹਾਨੂੰ ਅੱਜ ਵੀ ਬਹੁਤ ਆਈ ਕੈਨਟ ਫੋਰਗੇਟ ਦੈਟ ਡੇ ਉਹ ਦਿਨ ਤਾਂ ਨਹੀਂ ਮੈਂ ਭੁੱਲਦਾ ਨਾ
ਅਸੀਂ ਮਿਲੇ ਸੀਗੇ 2017 ਚ ਡੇਟ ਤਾਂ ਓਬਵੀਅਸਲੀ ਪਰ ਮੈਨੂੰ ਉਹ ਦਿਨ ਮੀਟਿੰਗ ਯਾਦ ਹੈ ਦਿਨ ਤਾਂ ਓਬਵੀਅਸਲੀ ਡੇਟ ਤਾਂ ਮੈਂ ਭੁੱਲ ਗਿਆ ਮੈਨੂੰ ਪਤਾ ਸਮਰ ਦਾ ਸ਼ੂਟ ਸੀ ਉਹ ਤੋਂ ਪਹਿਲਾਂ ਤਾਂ ਨਾਂ ਸੁਣਿਆ ਸੀ ਬਾਈ ਦਾ ਹਨਾ ਸਿੱਧੂ ਦਾ ਪਰ ਜੋ ਅਸੀਂ ਮਿਲੇ ਸੀਗੇ ਉਹ ਸਿੱਧੂ ਮੂਸੇ ਵਾਲੇ ਨਹੀਂ ਸੀ ਉਸ ਟਾਈਮ ਤੇ ਹਨਾ ਮੈਨੂੰ ਅਸੀਂ ਵੀਡੀਓ ਸ਼ੂਟ ਕਰ ਰਹੇ ਸੀਗੇ ਇੱਕ ਹੋਰ ਮੁੰਡੇ ਦਾ ਜੂਨ ਜੁਲਾਈ ਦੀ ਗੱਲ ਹੈ ਨਾ ਤੇ ਉੱਥੇ ਬਾਈ ਪਿੱਛੇ ਖੜਾ ਸੀ ਵੀਡੀਓ ਦੇ ਵਿੱਚ ਉਹ ਜਿਵੇਂ ਐਕਸਟਰਾ ਹੁੰਦੇ ਐਕਸਟਰਾ ਨਹੀਂ ਆ ਸਕਦੇ ਬਟ ਮੁੰਡੇ ਆਏ ਸੀ ਹਾਂ ਬਿਹਾਈਂਡ ਦ ਸੀਨਸ ਮੁੰਡੇ ਖੜਨ ਆਏ ਸੀਗੇ ਤੇ ਉਹਨਾਂ ਚੋਂ ਇੱਕ ਸੀ ਸਿੱਧੂ ਤੇ ਉਦੋਂ ਮੈਨੂੰ ਲੱਗਦਾ ਇਹਦੇ ਗਾਣੇ ਆਏ ਸੀਗੇ ਤਿੰਨ ਚਾਰ ਆਏ ਸੀਗੇ ਆਈ ਡੋਂਟ ਥਿੰਕ ਲਾਈਫ ਸਟਾਰ ਵਾਸ ਆਊਟ ਲਾਈਫ ਸਟਾਰ ਨਹੀਂ ਆਇਆ ਸੀ ਪਰ ਉਹ ਤੋਂ ਮਸਟੈਂਗ ਸ਼ੇਸ਼ੇ ਫੁੱਟ ਜੱਟ ਨੇ ਉਹ ਗਾਣੇ ਆਏ ਸੀਗੇ 911 ਤੇ ਉਦੋਂ ਮਿਲਿਆ ਸੀ ਮੈਨੂੰ ਤੇ ਉਦੋਂ ਬਟ ਸਨੀ ਬੜੇ ਲੋਕ ਹੋਣਗੇ ਉੱਥੇ ਰਾਈਟ ਇਟਸ ਅ ਲੋਟ ਆਫ ਪੀਪਲ ਐਟ ਦ ਸ਼ੂਟ ਤੇ ਬਟ ਸਨੀ ਤੇ ਸਿੱਧੂ ਬਾਈ ਕਦੋਂ ਫੇਸ ਟੂ ਫੇਸ ਹੋਏ ਕਿਵੇਂ ਫੇਸ ਟੂ ਫੇਸ ਹੋਏ ਉਹ ਮੇਰੇ ਕੋਲ ਆਇਆ ਉਹ ਅਸੀਂ ਵੀਡੀਓ ਸ਼ੂਟ ਤੇ ਉਹ ਮੈਨੂੰ ਮੈਨ ਆਇਆ ਸਨੀ ਬਾਈ ਦੀ ਗੱਲ ਸੁਣਿਓ ਤੇ ਨਾਲ ਨਾਲ ਉਹ ਸੀਨ ਇਮੇਜਿਨ ਕਰਿਓ ਸਹੀ ਗੱਲ ਹੈ ਫਿਰ ਤੁਹਾਨੂੰ ਫੀਲ ਹੋ ਗਈ ਉਹ ਚੀਜ਼ ਕਿਉਂਕਿ ਸਾਡੇ ਰੀਲ ਚੱਲਣ ਲੱਗ ਪਈ ਉਹ ਦਿਮਾਗ 'ਚੋਂ ਸੇਮ ਉਹ ਐਗਜੈਕਟ ਸੀਨ ਕਿੱਦਾਂ ਕਿ ਗਾਣੇ ਦੀ ਸ਼ੂਟਿੰਗ ਹੋ ਰਹੀ ਆ ਖੁਦ ਗਿਆ ਮੈਂ ਵੀ ਕੀਤੀ ਆ ਇਹ ਚੀਜ਼ ਇੱਕ ਚਲੋ ਮੈਂ ਐਲੀ ਮੰਗੜ ਦਾ ਗਾਣਾ ਮੈਂ ਪਤਾ ਨਹੀਂ ਕੋਈ ਗਾਣੇ ਦਾ ਨਾਂ ਪਤਾ ਨਹੀਂ ਕੀ ਸੀਗਾ ਬਾਰਾਂ ਬੰਦੇ ਤਾਂ ਉਹਦਾ ਗਾਣਾ ਵਾ ਵੀਰ ਚੰਦ ਜਿਹੜਾ ਦੂਜਾ ਵਿਰਿੰਦਰ ਬਰਾੜ ਦਾ ਪਤਾ ਨਹੀਂ ਕੁਛ ਐਲੀ ਮੰਗੜ ਦਾ ਗਾਣਾ ਸੀ ਉਹ 'ਚ ਮੈਂ ਅਸੀਂ ਮਤਲਬ ਇੱਦਾਂ ਗਏ ਹੋਏ ਉਹ ਵੀ ਕੀਤੀ ਇਮੇਜਿਨ ਕਰਿਓ ਤੁਸੀਂ ਚੀਜ਼ ਯਾਰ ਸਿੱਧੂ ਬਾਈ ਮੈਨੂੰ ਯਾਦ ਆ ਉਹ ਵੀਡੀਓ ਦੇਵਦਾਸ ਸੀ ਹੱਥ ਦਾ ਪਸਾਨਾ ਮਿਲਾਉਂਦੇ ਆ ਬਹੁਤ ਫਿਸ਼ਰ ਹਨਾ ਤੇ ਉਹ ਆਇਆ ਤੇ ਉਹਨੇ ਜੋ ਹੱਥ ਮਿਲਾਇਆ ਕਿ ਬਹੁਤ ਮੈਂ ਤੈਨੂੰ ਜਾਣਦਾ ਕਿ ਤੂੰ ਸਨੀ ਮੋਡਲ ਹੈ ਤੇ ਮੈਂ ਕਿਹਾ ਕਿੱਥੇ ਕੀ ਬੋ ਲਾਈਕ ਤੇ ਉਹਨਾਂ ਕਿ ਬਹੁਤ ਮੈਂ ਤੇਰੇ ਗਾਣੇ ਸੁਣਦਾ ਸੀ ਬੈਕ ਹੋਮ ਅੱਛਾ ਪੰਜਾਬ 'ਚ ਪੰਜਾਬ 'ਚ ਤੇ ਉਹਨੇ ਗਾਣੇ ਵੀ ਨਾਂ ਵੀ ਲਿਆ ਸੀਗਾ ਦੋ ਤਿੰਨ ਗਾਣੇ ਦਾ ਤੇ ਉਹ ਸੋਰੀ ਪਹਿਲੀ ਗੱਲ ਉਹਨੇ ਆਖਿਆ ਬਰੋ ਪੰਜਾਬ ਨੀ ਗਏ ਸੋ ਮੈਨੂੰ ਪਤਾ ਨੀ ਕਿ ਉੱਥੇ ਜਾਣ ਟੂਪਾ ਨੂੰ ਜਾਣਦੇ ਵੀ ਏਦਾਂ ਤੇ ਉਹ ਮੇਰੀ ਗਲਤ ਫੈਮਿਲੀ ਬਹੁਤ ਵੱਡੀ ਗਲਤ ਫੈਮਿਲੀ ਸੀ ਕਿ ਮੈਂ ਉਹਨੇ ਮੈਨੂੰ ਕਹਾਣੀ ਵੀ ਦੱਸੀ ਬਹੁਤ ਅਸੀਂ 5 ਮਿੰਟ ਖੜ੍ਹੇ ਗੱਲਾਂ ਵੀ ਕੀਤੀਆਂ ਤੇ ਉਹਨਾਂ ਕਿਹਾ ਬ੍ਰੋ ਕਿ ਪੰਜਾਬੀ ਗੱਲ ਕਰਦਾ ਸੀ ਕਿ ਟੂਪਾਕ ਨੂੰ ਉਹ ਬੰਦੇ ਨੇ ਗੋਲੀ ਮਾਰੀ ਸੀ ਯਾਰ ਇੱਦਾਂ ਇਹ ਹੋ ਨਾ ਤੇ ਮੈਂ ਆਖਿਆ ਮੈਨੂੰ ਹਾਂ ਹਾਂ ਕਰੀ ਗਿਆ ਮੈਂ ਕਿਹਾ ਹਾਂ ਯਾ ਯਾ ਬ੍ਰੋ ਯਾ ਯਾ ਤੇ ਨਹੀਂ ਦੋ ਤਿੰਨ ਬੰਦਿਆਂ ਦੇ ਨਾਲ ਏ ਜਿਹੜੀ ਉਹ ਕਹਾਣੀ ਨਾਲ ਜੁੜਦੇ ਆ ਟੂਪਾਕ ਦੀ ਕਹਾਣੀ ਨਾਲ ਜੁੜਦੇ ਆ ਜਿਹਨੂੰ ਉਹਨੂੰ ਮਾਰ ਕੇ ਗਏ ਸੀ ਨਾ ਤੇ ਮੈਂ ਆਖਿਆ ਖੜ ਜਾ ਓਕੇ ਠੀਕ ਆ ਮੈਂ ਮੈਨੂੰ ਉਹੀ ਟਾਈਮ ਘੰਟੇ ਦੋ ਘੰਟੇ ਬਾਅਦ ਮੈਂ ਫੋਨ ਤੇ ਗਿਆ ਮੈਂ ਗੂਗਲ ਤੇ ਸਰਚ ਕੀਤਾ ਕਿ ਮੈਨੂੰ ਉਹਦੀ ਕਹਾਣੀ ਪਤਾ ਪਰ ਬਹੁਤ ਇਕੱਲਾ ਇਕੱਲਾ ਚੀਜ਼ ਮੈਂ ਇੰਨਾ ਨੀ ਪਤਾ ਤੇ ਮੈਂ ਆਪ ਨੂੰ ਸਮਝਦਾ ਕਿ ਮੈਂ ਬਹੁਤ ਟਫ ਹੈ ਨਾ ਕਿ ਗਾਣੇ ਕੋਈ ਪੁੱਛ ਮੈਂ ਕਿਉਂ ਹਾਂ ਤੇ ਮੈਂ ਆਖਿਆ ਇਹਨੇ ਨਾਂ ਲਿਆ ਸੀ ਇੱਕ ਮੁੰਡੇ ਦਾ ਤੇ ਮੈਂ ਉਹਦਾ ਸਰਚ ਕੀਤਾ ਉਹਦਾ ਕਿ ਇਹਨੇ ਗੋਲੀ ਮਾਰੀ ਸੀ ਯਾਰ ਗਲਤ ਕੀਤਾ ਮੈਂ ਜਾ ਕੇ ਦੇਖਿਆ ਆਖਿਆ ਇਹਨੂੰ ਸੱਚੀ ਪਤਾ ਤੇ ਉਹ ਤੋਂ ਬਹੁਤ ਉਹ ਮੈਮਰੀ ਮੈਂ ਬਹੁਤ ਹੀ ਸ਼ੱਕ ਨਹੀਂ ਪਾ ਸਕਦਾ ਆਈ ਕੈਨਟ ਫੋਰਗੇਟ ਸਿੱਧੂਜ਼ ਫੇਸ ਵੈਨ ਹੀ ਸੈਡ ਦੈਟ ਟੂ ਮੀ ਯੂ ਨੋ ਇਟ ਵਾਸ ਇਟ ਵਾਸ ਸੋ ਇਨੋਸੈਂਟ ਬ੍ਰੋ ਲਾਈਕ ਹੀ ਵਾਸ ਸੋ ਹੈਪੀ ਬਹੁਤ ਖੁਸ਼ ਸੀਗਾ ਕਿ ਉਹ ਟੂਪਾਕ ਬਾਰੇ ਗੱਲ ਕਰਕੇ ਅਸੀਂ ਖੜ ਗੱਲ ਵੀ ਕੀਤੀ ਬਹੁਤ ਗੱਲ ਕੀਤੀ ਉਹ ਤੇ ਕਹਿੰਦੇ ਹੁੰਦੇ ਨਾ ਵੀ ਫਰਸਟ ਇੰਪ੍ਰੈਸ਼ਨ ਇਜ਼ ਦ ਲਾਸਟ ਇੰਪ੍ਰੈਸ਼ਨ ਸੋ ਤੁਹਾਡੇ ਲਈ ਉਹ ਫਰਸਟ ਇੰਪ੍ਰੈਸ਼ਨ ਮੈਂਟ ਅ ਲੋਟ ਕਿਉਂਕਿ ਇੱਕ ਬੰਦਾ ਯੂ ਨੋ ਨਵਾਂ ਨਵਾਂ ਆਇਆ ਤੇ ਉਹਨੂੰ ਇੰਨੀ ਨੌਲੇਜ ਹੈ ਉਹੀ ਆਰਟਿਸਟ ਬਾਰੇ ਜਿਨ੍ਹਾਂ ਨਾਲ ਤੁਹਾਡਾ ਵੀ ਇੱਕ ਬੜਾ ਇੱਕ ਇੰਟਰਸਟ ਜੁੜਿਆ ਹੋਇਆ ਰਾਈਟ ਯਾ ਫॉर ਸ਼ੋਰ ਬ੍ਰੋ ਐਂਡ ਸਨੀ ਆਪਾਂ ਜਿੱਥੇ ਸਿੱਧੂ ਦੇ ਤੁਹਾਡੀ ਪਹਿਲੀ ਮੁਲਾਕਾਤ ਦੀ ਗੱਲ ਕੀਤੀ ਹੈ ਪਿਛਲੇ ਸਾਲ ਜਿਸ ਦਿਨ ਤੁਹਾਨੂੰ ਖਬਰ ਆਈ ਤੁਸੀਂ ਉਸ ਦਿਨ ਤੋਂ ਚੁੱਪ ਹੋ ਰਾਈਟ ਐਂਡ ਬਾਹਲੀ ਗੱਲਬਾਤ ਨਹੀਂ ਹੋਈ ਆਫਕੋਰਸ ਤੁਹਾਡੇ ਮਨ 'ਤੇ ਬੜੀ ਉਹ ਇੱਕ ਹੈਵੀ ਗੱਲਬਾਤ ਹੈ ਜਿਸ ਦਿਨ ਤੁਸੀਂ ਫੋਨ ਖੋਲ੍ਹਿਆ ਤੁਹਾਨੂੰ ਪਤਾ ਚੱਲਿਆ ਕਿ ਤੁਹਾਡਾ ਵੀਰ ਤੁਹਾਡਾ ਭਰਾ ਦੁਨੀਆ 'ਤੇ ਨਹੀਂ ਰਿਹਾ ਉਹ ਖਬਰ ਸੁਣ ਕੇ ਯਾਰ ਕੀ ਮੂਮੈਂਟ ਸੀ ਤੁਹਾਡੀ ਲਾਈਫ ਦਾ ਉਦੋਂ ਆਪਾਂ ਇੱਥੇ ਬੈਠੇ ਗੱਲ ਕਰੀ ਜਾਂਦੇ ਹਾਂ ਯੂ ਨੋ ਲਾਈਕ ਬਹੁਤ ਆਪਾਂ ਕੋਈ ਰਿਹਰਸ ਨਹੀਂ ਕੀਤੀ ਬਾਈ ਵੀ ਰਿਹਰਸ ਵੀ ਪ੍ਰੈਕਟਿਸ ਬਹੁਤ ਸੋ ਯੂ ਨੋ ਆਹ ਕੁਐਸਚਨ ਵੀ ਮੇਰੇ ਲਈ ਬਹੁਤ ਔਖਾ ਬ੍ਰੋ ਯੂ ਨੋ ਔਖਾ ਮੈਂ ਕਿਸੇ ਨਾਲ ਗੱਲ
ਬਾਲੀ ਵੀ ਨਹੀਂ ਕੀਤੀ ਅੱਜ ਤੱਕ ਇਹਦੇ ਬਾਰੇ ਰਾਈਟ ਕਿਸੇ ਨੂੰ ਦੱਸਿਆ ਨਹੀਂ ਕਿ ਕਿਵੇਂ ਅਤੇ ਕੀ ਰਾਈਟ ਮੈਨੂੰ ਬੋ ਅਸਲੀ ਭਰਾ ਕੋਈ ਹੋਰ ਗੱਲ ਨਹੀਂ ਅਸਲੀ ਭਰਾ ਇਹ ਆ ਅੱਠ ਨੌ ਮਹੀਨੇ ਹੋਣ ਦੇ ਬਾਅਦ ਵੀ ਪੈਰ ਕੰਬ ਰਹੇ ਆਵਾਜ਼ ਕੰਬ ਰਹੀ ਹੱਥ ਕੰਬਣ ਲੱਗ ਗਈ ਇੱਥੇ ਸਾਲੇ ਦੂਜੇ ਦਿਨ ਇੰਟਰਵਿਊ ਚੱਕੀ ਫਿਰਦੇ ਜੀ ਸਹੀ ਗੱਲ ਬਾਈ ਸਾਡਾ ਜੀ ਬਾਈ ਮੈਨੂੰ ਕਹਿੰਦਾ ਸੀ ਤੇਰੀ ਮੈਂ ਐਲਬਮ ਕਰਾਉਣੀ ਬਾਈ ਐਂ ਕਹਿੰਦਾ ਸੀ ਬਾਈ ਉਹ ਕਹਿੰਦਾ ਸੀ ਝੂਠੇ ਆ ਵਾ ਅਸਲੀ ਭਰਾ ਉਹ ਬੰਦੇ ਦਾ ਨਾਮ ਹੀ ਆਇਆ ਤੇ ਉਹਦੀ ਬਾਡੀ ਕੰਟਰੋਲ ਤੋਂ ਬਾਹਰ ਹੋ ਗਈ ਆ ਹੱਥ ਪੈਰ ਕੰਬ ਰਹੇ ਉਸ ਬੰਦੇ ਦੇ ਤੇ ਨੌ ਮਹੀਨੇ ਬਾਅਦ ਬੰਦਾ ਬੋਲਿਆ ਤੇ ਅੱਜ ਵੀ ਆਹ ਹਾਲ ਆ ਤੇ ਉਹ ਮਹੀਨਾ ਵੀ ਨਹੀਂ ਟੱਪਿਆ ਸੀ ਇੰਟਰਵਿਊ ਦੇਣ ਲੱਗੇ ਹਨ ਬੈਠ ਕੇ ਮੰਜਿਆਂ ਦੇ ਉੱਤੇ ਯਾਰ ਆ ਵੀ ਸਿੱਧੂ ਨੇ ਵਾਂਗੂ ਮੈਨੂੰ ਫੋਨ ਆਇਆ ਰਾਈਟ ਨਾਲ ਰਿਹਾ ਵਾ ਯਾਰ ਉਹ ਬੰਦੇ ਆਹ ਹਾਲਾਤ ਨੇ ਅਸਲੀ ਜਿਹੜਾ ਦਿਲੋਂ ਸੀ ਨਾਲੇ ਇਹ ਬਾਈ ਮਾਲਟਨ ਰਹਿ ਰਿਹਾ ਸੀ ਬਾਈ ਕਾਫੀ ਟਾਈਮ ਤੋਂ ਇੰਡੀਆ ਸੀ ਕਰੋਨਾ ਕਰਕੇ ਵਿੱਚ ਥੋੜ੍ਹੀ ਜਿਹੀ ਚਲੋ ਲੜਾਈ ਝਗੜਾ ਹਰ ਪਰਿਵਾਰ ਦੇ ਵਿੱਚ ਹੁੰਦੀ ਆ ਭਰਾ ਭੈਣ 'ਚ ਹੁੰਦੀ ਆ ਠੀਕ ਆ ਭਰਾਵਾਂ ਭਰਾਵਾਂ 'ਚ ਹੁੰਦੀ ਆ ਬਿਲਕੁਲ ਬਾਈ ਪਰ ਜਿਹੜੇ ਇੱਥੇ ਬੂਥਾ ਚੱਕ ਕੇ ਡੇਲੀ ਘਰੇ ਬੜੇ ਰਹਿੰਦੇ ਸੀ ਠੀਕ ਆ ਹਵੇਲੀਆਂ 'ਚ ਬਾਈ ਦਾ ਗਾਣਾ ਕਰਨਾ ਬਾਈ ਐਲਬਮ ਕਰਨੀ ਟਰੀ ਆ ਯੇ ਆ ਉਹ ਲੱਗੇ ਰਹਿੰਦੇ ਹੁੰਦੇ ਸੀ ਕਿੱਥੇ ਨੇ ਅੱਜ ਕਦੇ ਨਹੀਂ ਸਾਲੇ ਦੇਖੇ ਅਥਰੂ ਇੱਕ ਉਹਨਾਂ ਦੀ ਅੱਖ 'ਚ ਝੂਠਾ ਤਾਂ ਕਥਰੂ ਨਹੀਂ ਦੇਖਿਆ ਸਾਲਾਂ ਦੇ ਜਾ ਕੇ ਸ਼ੋਅ ਲਾਉਣੇ ਆ ਉੱਥੇ ਗਾਣੇ ਵੀ ਉਹ ਬਾਈ ਦੇ ਹੀ ਗਾਈ ਜਾਣੇ ਆ ਸਭ ਕੁਝ ਬਾਈ ਦਾ ਹੀ ਕਰੀ ਜਾਣਾ ਹੇਕਾਂ ਦਾ ਦੂਰ ਬਾਈ ਬਾਈ ਗੱਲ ਸੁਣੋ ਜਿਹੜਾ ਜਿਹੜਾ ਕੰਪੇਅਰ ਕਰਦਾ ਨਾ ਕਿ ਇੱਥੇ ਵੀ ਜਾ ਵੀ ਲਿਆਟਾ ਵਾਲੇ ਜੈਨੀ ਜੌਲ ਦੀ ਭਾਸ਼ਾ ਬੋਲਦੇ ਜੇ ਸਾਨੂੰ ਨਹੀਂ ਕੋਈ ਲੋੜ ਨਾ ਜੈਨੀ ਜੌਲ ਦੀ ਭਾਸ਼ਾ ਨਾ ਕਿਸੇ ਦੀ ਠੀਕ ਆ ਨਾ ਅਸੀਂ ਗੱਲ ਕਰਦੇ ਹਾਂ ਇਨਸਾਫ਼ ਦੀ ਜਸਟਿਸ ਦੀ ਇਹਦੇ ਕਿ ਇਹਦੇ ਨਾਲ ਇਹਦੇ ਬਾਈ ਦਾ ਨਾਂ ਯੂਜ਼ ਕਰਕੇ ਕਿਵੇਂ ਲੋਕ ਕੀ ਕੁਛ ਕਰੀ ਜਾਂਦੇ ਆ ਅਤੇ ਕਿਹੜੇ ਚੈਨਲ ਵਾਲਿਆਂ ਨੇ ਕੀ ਕੁਛ ਕੀਤਾ ਵਾ ਅਤੇ ਉਹ ਕਿਉਂ ਨਹੀਂ ਬੋਲਦੇ ਪਏ ਜ਼ਿਆਦਾ ਇੰਨਾ ਗੜ 'ਚ ਰੱਖੋ ਨਾ ਕਿ ਚੱਲ ਕੇ ਦਿਖਾਓ ਆਪਦੇ ਦਮ 'ਤੇ ਨਾ ਗਾਓ ਇਹਦਾ ਗਾਣਾ ਝੋਟੇ ਦਾ ਨਾ ਥਾਪੀ ਮਾਰਿਓ ਜਾ ਕੇ ਚੱਲ ਕੇ ਦਿਖਾਓ ਆਪਦੇ ਗਾਣੇ 'ਤੇ ਇੱਕ ਤੁਹਾਡਾ ਗਾਣਾ ਵੀ ਚੱਲ ਜੇ ਅਸ ਤਾਂ ਉਹਨਾਂ ਨੂੰ ਵੀ ਬੋਲ ਰਹੇ ਜਿਹੜੇ ਜਸਟਿਸ ਦੀ ਗੱਲ ਕਰਕੇ ਵੀ ਯੂਜ਼ ਕਰ ਰਹੇ ਨੇ ਯਾਰ ਆ ਬੰਦੇ ਦੀ ਗਲੇ 'ਚੋਂ ਆਵਾਜ਼ ਨਹੀਂ ਨਿਕਲਦੀ ਹਜੇ ਤੱਕ ਉਹਦੀ ਪੂਰੀ ਬਾਡੀ ਕੰਬ ਰਹੀ ਆ ਅੱਠ ਨੌ ਮਹੀਨੇ ਹੋ ਗਏ ਉਸਤਾਦ ਜੀ ਤੇ ਤੁਸੀਂ ਤੀਜੇ ਦਿਨ ਗਾਣੇ ਗਾ ਗਾ ਕੇ ਰੀਲਾਂ ਪਾ ਰਹੇ ਹੋ ਬਾਈ ਦੀ ਯਾਦ ਆਉਂਦੀ ਮਿਸੀ ਉਹਦੇ ਗਾਣੇ ਗਾ ਰਹੇ ਹੋ ਸ਼ਰਮ ਦਾ ਘਾਟਾ ਹੀ ਆ ਸੀਰੀਅਸਲੀ ਤੁਹਾਨੂੰ ਬਾਈ ਜੀ ਬੇਸ਼ਰਮ ਬੰਦੇ ਹੋ ਤੁਸੀਂ ਕੌਲੀ ਚੱਟ ਬੰਦੇ ਹੋ ਇਹ ਇਕੱਲੇ ਰੋਣ ਤਾਂ ਨਹੀਂ ਲੱਗਦਾ ਕਿ ਬਾਕੀ ਧੋਖਾ ਬਾਈ ਬਾਜ ਤੱਕ ਨਹੀਂ ਨਿਕਲਦੀ ਬੰਦੇ ਦੀ ਬਾਡੀ ਲੈਂਗੁਏਜ ਦੱਸਦੀ ਆ ਸੀਰੀਅਸਲੀ ਬਾਈ ਉਹਦੇ ਪੈਰ ਕੰਬਦੇ ਪਏ ਯਾਰ ਉਹ ਆਪਣੀ ਲੋਅਰ ਤੇ ਇਦਾਂ ਸਕਰੈਚ ਕਰ ਰਿਹਾ ਲੋਅਰ ਵਿਦਆਊਟ ਨੋ ਰੀਜ਼ਨ ਠੀਕ ਆ ਵੀ ਕੋਈ ਰੀਜ਼ਨ ਨਹੀਂ ਹੈਗਾ ਸਕਰੈਚ ਕਰਦਾ ਪਿਆ ਆਪਣੀ ਲੋਅਰ ਨੂੰ ਮਤਲਬ ਕਿ ਜਿੱਦਾਂ ਕਿ ਬੰਦਾ ਕਿੰਨਾ ਟੁੱਟਿਆ ਪਿਆ ਡਿਪਰੈਸ਼ਨ 'ਚ ਉਹਨੂੰ ਸਮਝ ਨਹੀਂ ਆ ਰਹੀ ਕੁਛ ਵੀ ਚੀਜ਼ ਝੂਠੇ
यूज करते सी ते अज भी करते हो भाई ट्विटर ते आओ रिएक्ट हब जे फॉलो करना कर लो नहीं करना ना करो सानू ओदा भा नहीं हैगा फॉलो फूलो ओदा ना फॉलो चाहिए ना लाइक्स चाहिए सानू सिर्फ चाहिए ट्विटर दे उत्ते आओ हैशटैग वरतो जस्टिस फॉर सिद्धू मूसेवाला जिन्हां ने हैशटैग दी पोस्ट पाई और रीट्वीट जरूर करिया करो सानू 8 महीने 9 महीने हो गए लगातार वीडियो पाउंदे नूं जस्टिस दे भाई ते यूट्यूब ते सिर्फ अपना चैनल ही है भाई मानना कहने अपना चैनल जिहड़ा इंसाफ दी गल करदा 9 महीने तो लगातार ते जस्टिस दी गल ट्विटर ते भी 9 महीने लगातार इंस्टाग्राम ते भी हाईलाइट्स चैक कर लियो 10 हाईलाइट्स हो गया जिसे फुल हो लिमिट्स के इनिया पा सकते हो दैन नवी बना बना के पा रहे हैं जिहड़े लोग हैशटैग वाली पोस्टां टैग कर मैनशन करते हैं नाले ओ नहीं असीं मैनशन करते अपने स्टोरियां ते पाउंदे जिस च साडा नेम दिखदा पिया यूजर नेम जिस च यूजर नेम हाइड आ असीं ओह पाउंदे आ वी सिर्फ जिते हैशटैग यूज आ चाहे किसी की भी पोस्ट हो शेयर करते हैं ਕਲੈਰੀਫਿਕੇਸ਼ਨ ਦੇਣ ਦੀ ਕਿ ਲੋਕਾਂ ਨੇ ਕਹਿਣਾ ਵੀ ਬੋਲਿਆ ਨੀ ਜੇ ਕੋਈ ਚੱਕਰ ਨੀ ਬਾਈ ਸਾਨੂੰ ਪਤਾ ਅਸੀਂ ਤੁਹਾਨੂੰ ਸੁਣਦੇ ਹਾਂ ਠੀਕ ਆ ਦੇਖਿਆ ਸਿੱਧੂ ਬਾਈ ਨਾਲ ਤੁਹਾਡਾ ਕੀ ਰਿਲੇਸ਼ਨ ਹੈ ਕੀ ਬੌਂਡਿੰਗ ਆ ਕਿਸੇ ਨੂੰ ਕਲੈਰੀਫਿਕੇਸ਼ਨ ਦੇਣ ਦੀ ਕੋਈ ਲੋੜ ਨਹੀਂ ਬਾਈ ਕਹਿੰਦੇ ਦਾਤੀ ਦੇ ਦੰਦੇ ਇੱਕ ਤਰਫੇ ਦੁਨੀਆਂ ਨੂੰ ਦੰਦੇ ਦੋ ਤਰਫੇ ਆ ਜੇ ਬਾਈ ਤੂੰ ਪਹਿਲੇ ਦਿਨ ਬੋਲ ਲੈਂਦਾ ਠੀਕ ਆ ਤਾਂ ਤੈਨੂੰ ਕਹਿ ਦੇਣਾ ਸੀ ਆਹ ਜੀ ਵੋ ਜੀ ਠੀਕ ਆ ਤੇ ਅੱਜ ਬਾਈ 9 ਮਹੀਨਿਆਂ ਬਾਅਦ 8 ਮਹੀਨਿਆਂ ਬਾਅਦ ਬੋਲਿਆ ਤਾਂ ਬੋਲਣ ਵਾਲੇ ਹੁਣ ਵੀ ਬਕਵਾਸ ਕਰਨਗੇ ਛੱਡ ਬਾਈ ਉਹਨਾਂ ਨੂੰ ਸਾਨੂੰ ਪਤਾ ਤੇਰੀ ਬਾਈ ਕੀ ਬੌਂਡਿੰਗ ਸੀ ਸਿੱਧੂ ਬਾਈ ਨਾਲ ਠੀਕ ਆ ਤੁਸੀਂ ਇੱਕ ਸਕੇ ਭਰਾਵਾਂ ਤੋਂ ਵੱਧ ਹੋ ਠੀਕ ਆ ਤੇ ਰਹਿੰਦੀ ਦੁਨੀਆਂ ਤੱਕ ਸਾਨੂੰ ਪਤਾ ਕਿ ਤੂੰ ਬਾਈ ਸਿੱਧੂ ਬਾਈ ਨੂੰ ਆਪਣੇ ਨਾਲ ਹੀ ਰੱਖੇਗਾ ਇਦਾਂ ਹੀ ਨਾਲ ਸਿੱਧੂ ਬਾਈ ਦਾ ਆਪਣੇ ਨਾਲ ਰੱਖੇਗਾ ਆਲਵੇਜ਼ ਕਿਸੇ ਬਿਨਾਂ ਕਿਸੇ ਫਾਇਦੇ ਮਤਲਬ ਤੋਂ ਬਾਈ ਸਭ ਤੋਂ ਵੱਧ ਫਾਇਦਾ ਅਗਰ ਲੈਣਾ ਤਾਂ ਸਨੀ ਮਾਲਟਨ ਲੈ ਸਕਦਾ ਸੀ ਬਾਈ ਵਾਕਈ ਲੈ ਸਕਦਾ ਜਿੰਨੇ ਮਰਜ਼ੀ ਗਾਣੇ ਸਿੱਟ ਦਿੰਦਾ ਠੀਕ ਆ ਹਰ ਇੱਕ ਚੀਜ਼ ਹਿੱਟ ਹੋਣੀ ਸੀ ਬੰਦੇ ਨੂੰ ਲਾਲਚ ਨਹੀਂ ਸੀ ਬੰਦੇ ਦਾ ਭਰਾ ਗਿਆ ਵਾ ਤੇ ਜਿਹੜੇ ਮਰਜ਼ੀ ਸਿੰਗਰ ਨੂੰ ਹੱਥ ਪਾ ਲਿਆ ਅਗਲਾ ਮਿੰਟ 'ਚ ਕੰਮ ਕਰਨਾ ਉਹ ਕਿੰਨੀਆਂ ਨੇ ਔਫਰਾਂ ਦਿੱਤੀਆਂ ਵੀ ਹੋਣੀਆਂ ਕਿ ਸਾਡੇ ਨਾਲ ਕੰਮ ਕਰੋ ਬੰਦੇ ਦੀ ਜ਼ਮੀਰ ਜਾਗਦੀ ਆ ਬਾਈ ਥੁੱਕ ਕੇ ਚੱਟਣ ਵਾਲਾ ਨਹੀਂ ਤੁਹਾਡੇ ਥੁੱਕ ਕੇ ਚੱਟਣ ਵਾਲਾ ਨਹੀਂ ਹੈਗਾ ਮਰਦ ਬੰਦਾ ਹੈ ਵੀ ਝੋਟੇ ਨਾਲ ਕੰਮ ਕੀਤਾ ਵੀ ਝੋਟਾ ਹੀ ਹੈ ਵੀ ਸਿੱਧੂ ਹੀ ਆ ਤੇ ਇਹਨੇ ਵੀ ਜਿਹੜੇ ਛੱਡੇ ਨੇ ਤਾਂ ਛੱਡੇ ਹੀ ਨੇ ਹਾਂ And I'm trying, bro. I'm trying because the fans need me, right? And they understand, bro. Don't worry. See, yo. You can take your time. Yeah, man. I'm sorry. Don't worry. Don't worry. Wait, no. I got a phone call, bro, in the morning, and it was it, bro. Like, you know, I opened my phone. I got the phone call, and I didn't believe it, bro. Because I said, dude. ਬਹੁਤ ਕੁਛ ਮੈਂ ਸੁਣਨ ਨੂੰ ਮਿਲਦਾ ਰਾਈਟ ਨੈਟ ਬਹੁਤ ਨੈਟ ਕੁਛ ਹੁੰਦਾ ਖਬਰ ਹੁੰਦੀ ਰਹਿੰਦੀ ਖਬਰ ਹੁੰਦੀ ਹੈ ਕੋਈ ਨਕਲੀ ਹੈ ਬ੍ਰੋ ਕੋਈ ਸਹੀ ਹੈ ਹੋਰ ਵੇਲੇ ਕੋਈ ਕੁਛ ਵੀ ਹੈ ਬ੍ਰੋ ਖਬਰ ਨਹੀਂ ਬਈ ਸਾਨੂੰ ਖੁਦ ਅਸੀਂ ਕਦੇ ਵੀਡੀਓ 'ਚ ਨਹੀਂ ਦੱਸੀ ਇਹ ਚੀਜ਼ ਸਾਨੂੰ ਜਿੱਦਣ ਬਾਈ ਦਾ ਇੰਸੀਡੈਂਟ ਹੋਇਆ 29 ਤਰੀਕ ਨੂੰ ਅਸੀਂ ਆਪਣਾ ਬੈਠੇ ਫੋਨ ਚਲਾ ਰਹੇ ਤੇ ਚੱਲ ਐਤਵਾਰ ਦਾ ਦਿਨ ਸੀਗਾ ਗੁਰਦੁਆਰੇ ਜਾਣੇ ਮੱਥਾ ਟੇਕਣ ਤੇ ਬੈਠੇ ਹੋਏ ਫੋਨ ਚਲਾ ਰਹੇ ਚੱਲ ਮੱਥਾ ਟੇਕਈਏ ਗੁਰਦੁਆਰੇ ਆ ਕੇ ਫਿਰ ਵੀਡੀਓ ਬਣਾਉਣੀਆਂ ਨੇ ਵੱਡੇ ਭਰਾ ਦਾ ਫੋਨ ਆਉਂਦਾ ਇਹਨੂੰ ਏਦਾਂ ਏਦਾਂ ਕਰਕੇ ਆਹ ਗੱਲ ਹੋਈ ਆ ਮੈਂ ਫੋਨ ਖੋਲਿਆ ਉੱਥੇ ਅਸੀਂ ਉਹ ਦੇਖਿਆ ਵੀ ਨਹੀਂ ਏਦਾਂ ਉਹਨੇ ਮੈਂ ਇਹਦੇ ਗੱਲ ਪੈ ਗਿਆ ਮੈਂ ਕਿਹਾ ਤੂੰ ਫੁੱਦੂ ਗੱਲਾਂ ਕਰੀ ਨਾ ਜੇ ਉਹਨੇ ਉਹਨੂੰ ਫੋਨ ਕੀਤਾ ਉਹ ਕਹਿੰਦਾ ਨਹੀਂ ਦੇਖ ਤੈਨੂੰ ਭੇਜਦਾ ਬਾਈ ਫੋਨ ਲੌਕ ਕਰਕੇ ਇੱਕ ਮਿੰਟ ਵੀ ਨਹੀਂ ਹੋਇਆ ਹੋਣਾ ਦੁਬਾਰਾ ਜਦੋਂ ਇੰਸਟਾਗ੍ਰਾਮ ਖੋਲਿਆ ਸਿਰਫ ਮੈਂ ਰੀਫਰੈਸ਼ ਹੀ ਕੀਤਾ ਬਾਈ ਫਿਰ ਤਾਂ ਬਾ ਅੱਜ ਵੀ ਉਹ ਦਿਨ ਯਾਦ ਆ ਬਾਈ ਤੁਸੀਂ ਇੱਥੇ ਕੀ ਸਾਹ ਰਹਿ ਗਿਆ ਜੀ ਨਾ ਪਾਣੀ ਉੱਤੇ ਤੇ ਨਾ ਥੱਲੇ ਜਮਾਂ ਹੱਥ ਪੈਰ ਕੰਬਣ ਬਸ ਇੱਕੋ ਅਰਦਾਸ ਸੀ ਬਚ ਜੇ ਬਾਈ ਬਚ ਜੇ ਬਾਈ ਬਚ ਜੇ ਬਸ ਬਾਈ ਬਚ ਕਿਤੇ ਨਾ ਕਿਤੇ ਐਂ ਹੋ ਗਿਆ ਸੀਗਾ ਵੀ ਠੀਕ ਆ ਬਾਈ ਦੇ ਗੋਲੀ ਲੱਗ ਗਈ ਕੋਈ ਨਾ ਝੋਟਾ ਵਾ ਇਹਨੂੰ ਨਹੀਂ ਕੁਛ ਹੁੰਦਾ ਭਰਾ ਸਹੀ ਗੱਲ ਆਉ ਗੱਲ ਏਡਾ ਸ਼ੇਰ ਹੈ ਨਾ ਇਹਨੂੰ ਨਹੀਂ ਕੁਛ ਹੁੰਦਾ ਬਚ ਗਿਆ ਕੋਈ ਚੱਕਰ ਨਹੀਂ ਜਦੋਂ ਜੀਪ ਥਾਰ ਚੋਂ ਬਾਹਰ ਬਾਈ ਨੂੰ ਕੱਢਦੇ ਪਏ ਉਦੋਂ ਵੀ ਕਿ ਨਹੀਂ ਬਈ ਅਜੇ ਹੋਸ਼ ਆ ਬਾਈ ਨੂੰ ਬਸ ਸੈੱਟ ਆ ਹੋਸਪਿਟਲ ਜਾ ਕੇ ਸਹੀ ਆ ਬਾਈ ਗੁਰਦੁਆਰੇ ਮੱਥਾ ਟੇਕਿਆ ਉੱਥੇ ਅਰਦਾਸ ਕੀਤੀ ਫੋਨ ਚੱਲਦੇ ਹੀ ਪਏ ਹੱਥ 'ਚ ਜਦੋਂ ਬਾਹਰ ਆਏ ਗੱਡੀ 'ਚ
ਬਸ ਪੋਸਟਾਂ ਦੇਖਦੇ ਪੋਸਟਾਂ ਦੇ ਦੇ ਕੇ ਲੋਕੀ ਕਹਿਣ ਠੀਕ ਆ ਠੀਕ ਆ ਠੀਕ ਆ ਕਿਸੇ ਨੇ ਪੋਸਟ ਸਭ ਤੋਂ ਪਹਿਲਾਂ ਪਾਈ ਬਾਈ ਦੇ ਨਾਲ ਰਹਿੰਦਾ ਹੁੰਦਾ ਬੰਦਾ ਉਹਨੇ ਪਾਈ ਸਾਨੂੰ ਉਹਦੇ ਤੇ ਵੀ ਨੀ ਯਕੀਨ ਹੋ ਰਿਹਾ ਸੀ ਕਿ ਨਹੀਂ ਬਾਈ ਇਹਨੂੰ ਪਤਾ ਹੀ ਨੀ ਉੱਥੇ ਹੋਣਾ ਹੀ ਨੀ ਇਹਨੇ ਵੀਡੀਓ ਦੇਖ ਕੇ ਪਾਤੀ ਹੋਣੀ ਬਾਹਰ ਹੈ ਤਾਂ ਪਰ ਬਾਈ ਅਸੀਂ ਨੀ ਕਹਿੰਦੇ ਠੀਕ ਆ ਸਾਡੇ ਖੁਦ ਦੇ ਤੁਸੀਂ ਬਾਈ ਦੇ ਇੰਸੀਡੈਂਟ ਤੋਂ ਪਹਿਲਾਂ ਵਾਲੀਆਂ ਵੀਡੀਓ ਚੈੱਕ ਕਰ ਲਓ ਸਾਡਾ ਐਨਰਜੀ ਲੈਵਲ ਦੇਖ ਲਓ ਸਾਡੀਆਂ ਵੀਡੀਓ ਚੈੱਕ ਕਰ ਲਓ ਕਿਵੇਂ ਸੀ ਕਿਵੇਂ ਨਹੀਂ ਅਸੀਂ ਗੁਰਦੁਆਰੇ ਤੋਂ ਲਾ ਲਓ 2 ਘੰਟੇ 'ਚ ਵਾਪਸ ਪਹੁੰਚਿਆ 5 ਮਿੰਟ ਦਾ ਰਾਹ 5 ਮੈਕਸੀਮਮ 10 ਮਿੰਟ ਦਾ ਗੱਡੀ ਨਾ ਚੱਲੇ ਸੋਚ ਦਿਮਾਗ ਮਤਲਬ ਜਮਾ ਸੁੰਨ ਹੋ ਗਏ ਹਾਲਾਂਕਿ ਅਸੀਂ ਬੰਦੇ ਉਹਨੂੰ ਮਿਲੇ ਤੱਕ ਵੀ ਨਹੀਂ ਸੀ ਇੱਕ ਵਾਰ ਬਾਈ ਸੀਰੀਅਸਲੀ ਅਤੇ ਨਾਲ ਰਹਿੰਦੇ ਤੇ ਇੱਦਾਂ ਦੀ ਐਡੀ ਘਟੀਆ ਜ਼ਮੀਰ ਉਹ ਬੋਲ ਵੀ ਕਿਵੇਂ ਲਏ ਵਾਕਈ ਉਹ ਗੱਲ ਸੱਚ ਆ ਜਿਹੜੇ ਸੱਚੇ ਸੀ ਉਹਨਾਂ ਕਰੇ ਚੁੱਲ੍ਹਾ ਬੜਾ ਹੀ ਨਹੀਂ ਉੱਤਰ ਵਾਕਈ ਇਹ ਗੱਲ ਸੱਚ ਆ ਮੈਂ ਕਹਿੰਦਾ ਮੇਰੇ ਮਾਂ ਪਿਓ ਨੂੰ ਹਾਂ ਗਾਣੇ ਸੁਣਦੇ ਹੀ ਕਦੇ ਕਦਾਰ ਪਰ ਇੰਨਾ ਨਹੀਂ ਪਤਾ ਸੀ ਪਰ ਉਹ ਦਿਨ ਉਹਨਾਂ ਦੇ ਵੀ ਪਾਣੀ ਨਹੀਂ ਲੰਘਿਆ ਸੀਰੀਅਸ ਪਤਾ ਨਹੀਂ ਯਾਰ ਮੈਂ ਤਾਂ ਹੈਰਾਨ ਹਾਂ ਬਾਈ ਉਹ ਦਿਨ ਪਰ ਅਸਲੀਅਤ ਦੇਖ ਲਈ ਕਿ ਇਹੋ ਜਿਹੇ ਬੰਦੇ ਵੀ ਜਿਹੜੇ ਸਾਲੇ ਦਿਖਾਵਾ ਇੰਨਾ ਕਰ ਸਕਦੇ ਆ ਉਹ ਵੀ ਐਡੇ ਘਟੀਆ ਹੋ ਸਕਦੇ ਆ ਇੱਦੋਂ ਉੱਪਰ ਤਾਂ ਦੁਨੀਆਂ ਦੇ ਵਿਸ਼ਵਾਸ ਹੀ ਨਹੀਂ ਰਿਹਾ ਬਾਈ ਸੀਰੀਅਸਲੀ ਬਾਈ ਲੋਕੀ ਨੂੰ ਪਤਾ ਬ੍ਰੋ ਆਹ ਗਰੁੱਪ ਚ ਪਾਦਾ ਆਹ ਕਰਤਾ ਬ੍ਰੋ ਮੇਰੀ ਸਭ ਤੋਂ ਵੱਡੀ ਗਲਤੀ ਉਹ ਦਿਨ ਸੀ ਮੈਂ ਉਹ ਬੰਦੇ ਨੂੰ ਬਲੀਵ ਨਹੀਂ ਕੀਤਾ ਜਿਹਨੇ ਮੈਨੂੰ ਫੋਨ ਕੀਤਾ ਰਾਈਟ ਮੇਰਾ ਭਰਾ ਬ੍ਰੋ ਹੀ ਖਾਮੀ ਸਿੱਧੂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਜਿਵੇਂ ਮੈਂ ਜਾਣਦਾ ਉੱਦਾਂ ਹੀ ਆ ਹੈ ਨਾ ਉਹਨੂੰ ਅਤੇ ਬ੍ਰੋ ਉਹਨਾਂ ਦਾ ਮੈਨੂੰ ਫੋਨ ਆਇਆ ਅਤੇ ਮੈਂ ਕਿਹਾ ਨਾ ਬ੍ਰੋ ਹੋਰ ਲੱਗਣਾ ਤਵੀਰ ਮੈਂ ਕਿਹਾ ਨਹੀਂ ਮੈਂ ਦੇਖਦਾ ਜਾ ਕੇ ਸਭ ਤੋਂ ਵੱਡੀ ਗਲਤੀ ਉਹ ਦਿਨ ਮੈਂ ਗੱਲ ਨਹੀਂ ਹੋਈ ਮੈਂ ਗੱਲ ਨਹੀਂ ਮੰਨੀ ਬ੍ਰੋ ਉਹਨੇ ਆਖਿਆ ਬਹੁਤ ਜਾਏ ਦੇਖੀ ਨਾ ਬਹੁਤ ਬਸ ਉਹਦਾ ਮੈਂ ਉਹਨਾਂ ਮੈਂ ਕਿਹਾ ਠੀਕ ਆ ਮੈਂ ਕਿਹਾ ਵੀ ਛੱਡੀ ਜਾਂਦਾ ਬਹੁਤ ਲੱਗ ਮੈਂ ਕਿਹਾ ਉਹ ਖਬਰ ਆਈ ਹੋਣੀ ਹੈ ਦਾ ਉਸ ਮੈਂ ਜਦੋਂ ਦੇਖਿਆ ਬ੍ਰੋ ਦਾ ਉਸ ਐਕਸੀਡੈਂਟ ਮੈਂ ਫੋਨ ਸਾਰਾ ਕੁਝ ਬੰਦ ਕਰਤਾ ਬ੍ਰੋ ਉਹ ਇੱਧਰ ਫੋਟੋ ਸਿੱਧੀ ਗੱਡੀ ਜਾ ਰਹੀ ਆ ਅੱਜ ਵੀ ਆਈ ਵਿਸ਼ ਆਈ ਵੁੱਡ ਇਧਰ ਨਹੀਂ ਬਹੁਤ ਦਿਨ ਰਾਤ ਉਹ ਚੀਜ਼ ਮੇਰੇ ਦਿਮਾਗ 'ਚ ਪੜੇ ਹੁੰਦੀਆਂ ਉਹੀ ਆ ਨਾ ਵੀ ਪਬਲਿਕ ਕਈ ਲੋਕ ਸੋਚਦੇ ਉਹਨਾਂ ਨੂੰ ਨਹੀਂ ਪਤਾ ਵੀ ਕਿੰਨੀ ਇੱਕ ਨੇੜਤਾ ਇੱਕ ਭਰਾ ਦਾ ਚਲੇ ਜਾਣਾ ਕੋਈ ਸੌਖੀ ਗੱਲ ਨਹੀਂ ਸਹਿਣੀ ਰਾਈਟ ਐਂਡ ਬੜੇ ਲੋਕ ਇਹੀ ਪੁੱਛਦੇ ਸੀ ਕਿ ਇਹ ਪਿਛਲੇ 8-10 ਮਹੀਨੇ ਸਨੀ ਚੁੱਪ ਕਿਉਂ ਰਿਹਾ ਸੋ ਇਹ ਵੀ ਆਪਾਂ ਜ਼ਰੂਰ ਯੂ ਨੋ ਸਨੀ ਬਾਈ ਚੁੱਪ ਕਿਉਂ ਰਿਹਾ ਸਾਹਿਬ ਸਭ ਨੂੰ ਪਤਾ ਯਾਰ ਬਾਈ ਹੈ ਨਾ ਸਨੀ ਬਾਈ ਦੇ ਵਿੱਚ ਹਿੰਮਤ ਹਜੇ ਵੀ ਨਹੀਂ ਹੈਗੀ ਯਾਰ ਨਹੀਂ ਹੈਗੀ ਬਾਈ ਆਪਾਂ ਦੇਰ ਆ ਬੰਦਾ ਗਾਣੇ ਵੀ ਕੱਢ ਰਿਹਾ ਵਾ ਠੀਕ ਆ ਕਰਨਾ ਪੈਣਾ ਬੰਦੇ ਨੂੰ ਬਹੁਤ ਟਾਈਮ ਹੋ ਗਿਆ ਸਿੱਧੂ ਬਾਈ ਵੀ ਇਹੀ ਚਾਹੁੰਦਾ ਕਿ ਸਨੀ ਬਾਈ ਤੂੰ ਰੁਕਣਾ ਨਹੀਂ ਖਿੱਚ ਹੀ ਰੱਖ ਕੰਮ ਪਰ ਕਿਤੇ ਨਾ ਕਿਤੇ ਸਨੀ ਬਾਈ ਦੇ ਵਿੱਚ ਜੋ ਪਹਿਲਾਂ ਐਨਰਜੀ ਸੀਗੀ ਗਾਣਿਆਂ ਦੇ ਵਿੱਚ ਉਹ ਨਹੀਂ ਹੈਗੀ ਬਾਈ ਬਾਈ ਦੀ ਵੋਕਲ ਘੈਂਟ ਆ ਬਾਈ ਦੇ ਲਿਰਿਕਸ ਬੰਬ ਹੁੰਦੇ ਆ ਬਟ ਜੋ ਸਨੀ ਮਾਲਟਨ ਅਤੇ ਸਿੱਧੂ ਮੂਸੇਵਾਲਾ ਹੁੰਦਾ ਸੀ ਨਾ ਉਹ ਚੀਜ਼ ਹੈ ਬਾਈ ਮਿਸਿੰਗ ਆ ਅਤੇ ਰਹਿੰਦੀ ਦੁਨੀਆਂ ਤੱਕ ਮਿਸਿੰਗ ਰਹੂਗੀ ਇਹ ਚੀਜ਼ ਬਟ ਸਨੀ ਮਾਲਟਨ ਨੂੰ ਬਾਈ ਜਿੰਨੇ ਮਰਜ਼ੀ ਗਾਣੇ ਕੱਢੇ ਚਾਹੇ ਕੋਈ ਸਾਡੇ ਵਿਊ ਦੇਵੇ ਨਾ ਦੇਵੇ 100 ਵਿਊ ਆਉਣ 200 ਆਉਣ ਸਨੀ ਮਾਲਟਨ ਦੇ ਰਿਐਕਸ਼ਨ ਸਾਡੀ ਚੈਨਲ ਤੋਂ ਪੜਕ ਪੜਕ ਆਉਂਦੇ ਰਹਿਣਗੇ ਜਿਹਨੇ ਨਹੀਂ ਦੇਖਣੇ ਨਾ ਦੇਖੋ ਕੋਈ ਚੱਕਰ ਨੀ ਠੀਕ ਆ ਜੇ ਅਸੀਂ ਸਿੱਧੂ ਬਾਈ ਨੂੰ ਚਾਹੁਣ ਵਾਲੇ ਨੇ ਜਿਹੜੇ ਭਰਾ ਭੈਣ ਸਾਡੇ ਨਾਲ ਜੁੜੇ ਹੋਏ ਉਹ ਦੇਖਣਗੇ ਸ਼ੇਅਰ ਵੀ ਕਰਨਗੇ ਸਨੀ ਬਾਈ ਨੂੰ ਪਿਆਰ ਵੀ ਦਿੰਦੇ ਹੋ ਸਪੋਰਟ ਵੀ ਕਰਨਗੇ ਠੀਕ ਆ ਜਿਹੜੇ ਹੋਰ ਨੇ ਉਹ ਨਹੀਂ ਦੇਖਣ ਕੋਈ ਚੱਕਰ ਨੀ ਅਨਸਬਸਕ੍ਰਾਈਬ ਵਾਲਾ ਬਟਨ ਹੈਗਾ ਕਰ ਦੋ ਬਾਈ ਸਾਨੂੰ ਮੈਟਰ ਨਹੀਂ ਬਾਈ ਇਹ ਚੀਜ਼ਾਂ ਕਰਦੀਆਂ ਸਬਸਕ੍ਰਾਈਬਰ ਭੁੱਖ ਇਹ ਕਿਸੇ ਹੋਰ ਹੀ ਹੋਣੇ ਆ ਜਿਹੜੇ ਤੁਸੀਂ ਪਹਿਲਾਂ ਦੇਖ ਲਏ ਚੈਨਲ ਚੂਨ ਲਏ ਉਹ ਉਹਨਾਂ ਨੂੰ ਹੋਣੀ ਆ ਭੁੱਖਾਂ ਕਿ ਬਾਈ ਇੰਨੇ ਕੇ ਰਹਿ ਗਏ ਮੇਰੇ ਬਰਥਡੇ ਤੱਕ ਇੰਨੇ ਕੇ ਕਰ ਦਿਉ ਮੇਰੇ ਫਲਾਨੇ ਤੱਕ ਇੰਨੇ ਕੇ ਕਰ ਦਿਉ ਠੀਕ ਆ ਆਪਣੀ ਇਹ ਨੀਤ ਹੈ ਹੀ ਨਹੀਂ ਅਸੀਂ ਜੇ ਕੰਮ ਵਧੀਆ ਦੇਵਾਂਗੇ ਤੁਸੀਂ ਖੁਦ ਕਰੋਗੇ ਸਬਸਕ੍ਰਾਈਬ ਖੁਦ ਕਰੋਗੇ ਲਾਈਕ ਖੁਦ ਕਰੋਗੇ ਵੀਡੀਓ ਨੂੰ ਸ਼ੇਅਰ ਬਾਈ ਸਾਡੇ 'ਚ ਗਟਸ ਹੈਗੇ ਆ ਸਾਡੇ 'ਚ ਜ਼ਮੀਰ ਹੈਗੀ ਆ ਠੀਕ ਆ ਕਿ ਬਾਈ ਦੇ ਇਨਸਾਫ ਲਈ ਬੋਲਦੇ ਹਾਂ ਜੇ ਬਾਈ ਦੇ ਗਾਣੇ ਕਰਦੇ ਹਾਂ ਜਾਂ ਸੁਣਦੇ ਹਾਂ ਨਾ ਤਾਂ ਬਾਈ ਝੂਠੇ ਨਹੀਂ ਹੈਗੇ ਅਸੀਂ ਸਾਡੀਆਂ ਲੱਤਾਂ ਭਾਰ ਚੱਲਦੀਆਂ ਨੇ ਬਾਈ ਬਾਈ ਦੇ ਰਾਹ 'ਤੇ ਵੀ ਚੱਲਦੇ ਹਾਂ ਠੀਕ ਆ ਬਾਈ ਦੀ ਸੋਚ ਵਰਗੇ ਅਸੀਂ ਨਹੀਂ ਬਣ ਸਕਦੇ ਬਾਈ ਦੀ ਸੋਚ 'ਤੇ ਪਹਿਰਾ ਜ਼ਰੂਰ ਦੇ ਸਕਦੇ ਹਾਂ ਦੇ ਰਹੇ ਹਾਂ ਠੀਕ ਆ
ਅਸੀਂ ਨਹੀਂ ਕਿਸੇ ਨੂੰ ਕਿਹਾ ਠੀਕ ਆ ਕਿ ਬਾਈ ਦੇ ਘਰਦਿਆਂ ਕੋਲ ਜਾ ਕੇ ਸਾਡੀ ਗੱਲ ਕਰੋ, ਸਾਡਾ ਚੈਨਲ ਸ਼ੇਅਰ ਕਰਾ ਦਿਓ। ਨਾ ਬਾਈ, ਕਿਉਂ? ਅਸੀਂ ਚੁਣੀਆਂ ਇਹ ਲਾਈਨ, ਅਸੀਂ ਜਸਟਿਸ ਦੇ ਲਈ ਬੋਲਣਾ ਚੁਣਿਆ ਵਾ, ਕਿਸੇ ਲਾਲਚ ਜਾਂ ਕੋਈ ਸਬਸਕ੍ਰਾਈਬਰ ਗੇਨ ਕਰਨ ਦੇ ਵਿਊ ਖਾਣ ਲਈ ਨਹੀਂ ਚੁਣਿਆ। ਸਹੀ ਆ। ਸੋ ਨਾ ਸਾਨੂੰ ਕਿਸੇ ਨੇ ਕਹੀ ਇਹ ਚੀਜ਼ ਕਿ ਬਾਈ ਜਸਟਿਸ ਲਈ ਬੋਲੋ ਜਾਂ ਕੁਛ ਕਰੋ। ਠੀਕ ਆ, ਦੇਖ ਸਕਦੇ ਹੋ ਜਦੋਂ ਦੇ ਅਸੀਂ ਜਸਟਿਸ ਤੇ ਬੋਲਦੇ ਪਏ ਹਾਂ ਸਾਡੇ ਚੈਨਲ ਤੇ ਰੀਚ ਕੀ ਆ, ਉਦਾਂ ਚੈਨਲ ਤੇ ਰੀਚ ਕੀ ਸੀ, ਦੇਖ ਸਕਦੇ ਹੋ। ਬਟ ਸਾਡੇ ਬਾਈ ਫਿਰ ਵੀ ਸਟੈਂਡ ਨਹੀਂ ਹਿੱਲੇ, ਉੱਥੇ ਦੇ ਉੱਥੇ ਹੀ ਖੜੇ ਆ ਆਪਣੇ ਆਪ ਤੇ। ਠੀਕ ਆ, ਜਦੋਂ ਪਹਿਲਾਂ ਵੀਡੀਓ ਸਾਡੇ ਸਬਸਕ੍ਰਾਈਬਰ ਹੁੰਦੇ ਸੀ 5K 6K 10K, ਠੀਕ ਆ, ਉਦੋਂ ਵਿਊ ਆਉਂਦੇ ਹੁੰਦੇ 10-10 12-12K, ਠੀਕ ਆ, ਲਾਈਕ ਵੀ ਵਧੀਆ। ਜਦੋਂ ਜਸਟਿਸ ਤੇ ਬੋਲਣ ਲੱਗ ਗਏ 5K ਤਾਂ ਖਾਧੀ ਖੜੀ, 2K 1K 2K, ਪਰ ਸਾਨੂੰ ਬਾਈ ਇਸ ਚੀਜ਼ ਨਾਲ ਸੈਟੀਸਫੈਕਸ਼ਨ ਆ, ਬਿਲਕੁਲ। ਠੀਕ ਆ, ਸਾਡੀ ਆਪਦੀ ਜ਼ਮੀਰ ਜਾਗਦੀ ਆ, ਅਸੀਂ ਫੁੱਦੂਆਂ ਵਿੱਚੋਂ ਨਹੀਂ ਆਉਂਦੇ, ਸਿੱਧੀ ਗੱਲ ਆ, ਕੌਲੀ ਚੱਟ ਵਿੱਚੋਂ ਨਹੀਂ ਆਉਂਦੇ। ਸਹੀ ਗੱਲ ਆ। ਬਾਕੀ ਇਹਦੇ ਪਾਰਟ ਲੈ ਕੇ ਆਵਾਂਗੇ ਕਿਉਂਕਿ ਇੰਟਰਵਿਊ ਲੰਬਾ ਵਾ। ਬਾਕੀ ਟਵਿੱਟਰ ਤੇ ਵੱਧ ਤੋਂ ਵੱਧ ਅਕਾਊਂਟ ਬਣਾਓ ਤੇ ਕਮੈਂਟ ਹੈਸ਼ਟੈਗ ਯੂਜ਼ ਕਰੋ ਵੀ ਵਾਂਟ ਜਸਟਿਸ ਦੇ ਜਸਟਿਸ ਫੋਰ ਸਿੱਧੂ ਮੂਸੇਵਾਲਾ। ਬਾਕੀ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ, ਪ੍ਰੈਸ ਦੀ ਬੈਲ ਆਈਕਨ ਤੇ ਆਲ ਤੇ ਕਰ ਦਿਓ ਕਲਿੱਕ ਤਾਂ ਜੋ ਵੀਡੀਓ ਤੁਹਾਨੂੰ ਨਾਲ ਨਾਲ ਪਤਾ ਲੱਗ ਸਕੇ। ਮਿਲਦੇ ਹਾਂ ਅਗਲੀ ਵੀਡੀਓ 'ਚ। ਅਡੀਓਸ ਅਮੀਗੋ।